ਹਿਸਟਰੀ ਦਾ ਇੰਡੀਆ ਦਾ ਇਹ ਕਦੇ ਵਾਸਤੇ ਇਸਤੇਮਾਲ ਹੁੰਦਾ ਆਵਾਜ਼ ਉੱਚੀ ਇਹ ਪਾਸਪੋਰਟ ਕਦੇ ਵਾਸਤੇ ਇਸਤੇਮਾਲ ਹੁੰਦਾ ਹੈ ਪਾਸਪੋਰਟ ਕਦੇ ਵਾਸਤੇ ਇਸਤੇਮਾਲ ਹੁੰਦਾ ਹੈ ਭੈਣੋ ਬੋਲੋ ਕਦੇ ਵਾਸਤੇ ਜੇ ਤੁਹਾਡੇ ਤੋਂ ਪਾਸਪੋਰਟ ਨਹੀਂ ਤੁਸੀਂ ਬਾਹਰ ਜਾ ਸਕਦੇ ਹੋ ਬੋਲੋ ਉੱਚੀ ਆਵਾਜ਼ ਨਾਲ दो नंबर के काम छड़ के डोंकी वाले काम छड़ के दसो मैनू भी जे ढे तो पासपोर्ट नहीं तुम बाहर जा सकते हो बाहर जाने के लिए तुम्हें की चाहिए है आधार कार्ड चाहिए है आधार कार्ड से जा सकते हो बाहर पैन कार्ड से जा सकते हो लाइसेंस से जा सकते हो शनाख्ती कार्ड से जा सकते हो राशन कार्ड से जा सकते हो एटीएम कार्ड से जा सकते हो कैसी चीज चाहिए है कितने जाने के लिए जे पासपोर्ट तुम्हारे कोल नहीं है तो तुम बाहर भी आवाज उची जे पासपोर्ट आदे कोल नहीं आ ते तुसी बार भी मेरी गल ध्यान नाल सुनो जे पवित्र आत्मा आदे कोल नहीं आ ते स्वर्ग च भी नहीं जा सकदे स्वर्ग जान दे लई तनु पवित्र आत्मा दी जरूरत आ यस लॉर्ड स्वर्ग जान दे लई तनु पवित्र आत्मा दी जरूरत आ जरूरत आ हालेलुया हालेलुया किन्ने जाना चाहुंदे आ स्वर्ग दे विच पासपोर्ट हैगा स्वर्ग जाना पासपोर्ट हैगा पवित्र आत्मा हैगा स्वर्ग जान दे लई पवित्र आत्मा ताडे कोल होना की है बहुत कोई हैगा जिहड़ा बिना पासपोर्ट तो कहे मैनू बाहर भेज दो जिहड़े एजेंट तो जाना दो तैयार तो उन्हें लाउणियां ताडे थाड़ थाड़ छड्डनियां दौड़ जा कहना बेवकूफ बनाउंदे आ पागल के थां दे पासपोर्ट लैके आ पासपोर्ट तो बिना तुसीं बाहर तो तुम कि सोच के बैठे भी असं पवित्र आत्मा तो बिना ही बाहर चल जाएंगे वैल्यू पवित्र आत्मा की वैल्यू समझना है जो तो तुम उपरों आए से ना उदो पासपोर्ट की जरूरत नहीं सी पर हुण उपर जाना तो कादी जरूरत आ जो मां के ढिड में आए से उदो पासपोर्ट की जरूरत नहीं सी पर हुण धरती ते आ गए आ हुण इत्थों जाना मत की चाहिए वा हालेलुया तुसी ट्रैवलर आ इस जगह दे उते फॉरनर आ तुसी कौन है तुसी तुसी गोरियां नूं वेख के कहने हो गोरा फॉरनर आ तुसी फॉरनर आ तुसी धरती दे उते विजिट करन आए होए आ तुसी धरती उते की करन आए हो विजिट करना आए हैं की करना आए हैं जी कोई है एक भी बैठा जेड़ा कहिंदा जी ये धरती मेरी आ मैं इत्थे ही रहना मैं जाना नहीं छड़ के भी मैं धरती नहीं छड़नी मैं मरना ही नहीं आ जी मैं अमृत शराब दे दो पैग लाउना मैं जाना ही नहीं आ जी धरती तो है कोई भैन भरा बच्चा बजुर्ग बैठा तुसी मुसाफर आ कौन हो तुसी कौन है असी कौन हो तुसी जेड़े वेखते हो कौन है असी बोलो उची आवाज नाल फिर कातों फसदे फिरदे हो जमीना जायदादा तो क्यों पसाद चलते आ लड़ाइया मुसाफर आ तुसी की हो जी जाई जांदे ने मुसाफर जाई जांदे ने हालेलुया मुसाफिर आ तुसी सारे पर अज असी भुले हुए हाँ तुहानू कित्थे जाके चेता आउंदा जो किसी के मंजे दे उत्ते जाने बहुत माड़ा होया आखिरी आखिरी घर यही इत्थे ही होना पैना अखीर बस उदों दो नलियां जी चवा लैनियां अखा चो पानी कढ लेना छिंडी कढ लैनी बस जी चेते आ जी मरना जी एक दिन मरना जी एक दिन मरना जो कबरां च बाहर आए वो तेरे चपेड़ा मारनियां मेरे पैसे मोड़ ओए बांदरा जी है तू कौन है मैं कौन है तुझे पता मेरा उदे भुल जाने याद रखो तुसी कौन आ जी ढाडा असली घर ये नहीं आ जो तुसी ये सोच के जीन लग पूंगे ना अज ध्यान देना बड़ा बड़ा अच्छा कलाम है इनू सुनना बड़े अच्छे तरीके ना समझने की कोशिश करना जो भट्टी साहब तू ये सोच के जीन लग पेना मैं तो मुसाफिर यार एवं कह तो मरदा फिरदा पैसे पैसे देते कोई नहीं जिन्ना हैगा ठीक है जिनी जगह हैगी ठीक है एक दिन तो छड़ के जाना ही आ जो तुम ये सोच के जीओगे ढाडिया अद्धिया टेंशन की हो जानिया होनिया ज नहीं होनिया बोलो तो जो हर वे तुम यही तोड़ मैं न्याण ली कुछ करना मैं कुड़ी ली कुछ करना मैं मुंडे ली कुछ करना बाद मुंडा ढाडे ली कुछ करता वो एक काम करता
बुढ़े का मंजा बहर कढ़ दिओ, इनू बिरध आश्रम छड्ड आओ, इहदा तां काम ही है अलग कर दिओ, इनू मां पे अलग, नौ अलग, पुत अलग, यही काम करदा मुड़ के। मुसाफर आ समझो गल नू, जिहड़ियां बीबियां बुढ़िया फू फू च आ भाई, जिहड़े बहुती आकड़ विच आ, आकड़ वाले भाई जिन्हें ज्यादा घमांड आ, एक करी मिट्टी नू पुछ के वेखियो, जमीन नू पुछियो, राजा सिकंदर कित्थे रहिंदा, ते मिट्टी की दसूगी, बोलो सिकंदर, सिकंदर राजा कित्थे आ, ते मिट्टी ने की कहना, आ थले नू आ, थोड़ा नीवा हो, चार फुट पांच फुट थले रहिंदा सिकंदर। सिकंदर राजा जिन्हें अद्धी दुनिया ते राज कीता, वह भी मिट्टी च चला गया, ते ही कुछ भी नहीं आ, पंज मरले का पलाड़ लैके तो थापियां मारन लग पैने, बारह पाँ हज़ार जे घर वाला पाई जाता तो अं भूतर जानी वा, मेरा घर वाला मैनू पाया, मैनू नहीं किसी दिन पूछने की लड़, वो कल जो पाँ तो दस से आ गया, पांच आ गया, फिर की करूँगी हाँ। आकड़ मिट्टी नू पुछ के वेखियो, जिहड़ियां राणियां सी ना, जिहड़ियां नौ नौ लख हार पाउंदियां सीगियां, उन्हां नू पुछ के वेखियो राणियां कित्थे आ, ते मिट्टी की दसूगी। हैलो जागदे हो, की हो तुसी, की हो तुसी, जदों तुसी घूमण जांदे हो किन्नी तैयारी करके नाल लैके जांदे हो, मान लो तुसी एक हफ्ते लई टूर कढ़िया, कितें भी घूमण गए, सिंगापुर चल गए, मलेशिया चल गए, दुबई चल गए, कि पूरी अलमारी नाल चक के लैके जाने हो, किन्ना क समान हुंदा नाल, भाई बब्बी जो घूमन जाने किन्ना क ले जाने आपां समान, बोलो, थोड़ा जे चार दो पेंटा, दो कच्छे, दो बनैना, दो टी शर्टा, कमीजा, एक जराबा का जोड़ा, चलिए जी घूमन चले, हफ्ते लिए जाना, इत्थे तुसी हफ्तिया के हिसाब नए हुए हैं, हाले लुई आ, इत्थे हजार के उपर एक दिन बनता है, तुसी मुसाफर हो, जिन्ने के दिन रहना उन्ना के समान कट्ठा करो, प्रभु तो खुद कह रहा, ओए बहुते लू ना पै, जो कुछ तेरे कोल है उहदे विच की करया कर, धन्नवाद कर, कल दी चिंता क्यों करन दिया, ते प्रभु दसना की चाहुंदा भी तू की आ, कल दी चिंता ना करो, तुसी की आ, पर असी मुसाफर समझदे अपने आप नू, बोलो उची आवाज नाल, मुसाफर समझदे असी अपने आप नू, कहूगा मैं मुसाफर हाँ ना, वो मैं 50, 60, 70, 80 साल तक जीना, मैं नहीं हले मरदी, मैं तो 4-5 मार के मरन वाली हाँ, मैं नहीं मरदा, हुण मैनूं दसो जिहड़ियां 32-33 साल दियां नौजवान कुड़ियां, उन्हां दी अणचेत डैथ हो गई, जिन्हां नूं पता ही नहीं, वो कहिंदे नॉर्मल बीमारी है, ठीक है इलाज करावांगे ठीक हो जाएंगे, पर उन्हें यह थोड़ा पता भी मुड़दे ने हॉस्पिटल चो, जिहड़े बच्चे जवान है उन्हां दी डैथ हो सकती, तुसीं अस्टाम लिखाया भी मैं मरना नहीं, ताडे जब तक दिमाग में ये चीज़ नहीं चलती भी असी मुसाफर हाँ मुसाफर हाँ, उदों तक तुसी खुदा च भी नहीं वध सकदे, जब तक ताडे दिल में ये रहिंदी मैं नहीं मरना मैं नहीं मरना, उस हिसाब नाल फिर जो तुसी धरती ते चलदे ना, उदों ताडे विच गुस्सा भी आउंदा, घमंड भी आउंदा, आकड़ भी आउंदी आ, क्यों, क्योंकि तुहानूं लगदा हुंदा भी हले मैं कितें भी नहीं जाणा, जदों ताडे दिल में ये आ अज का दिन है, पता नहीं कलू मैं उठना कि नहीं उठना, बेड से सौन लगे पैन लगे भी, यह कहो प्रभु जी मैं माफ़ी मांगता जे मैं किसी का दिल दिखाया, किसी दुखी किया भी, किसी ने प्रभु यीशु मसीह जी मैं माड़ा किया, मेरे तो गुनाह, मैं माफ़ी मांग के सौवा, पता नहीं सवेर में उठना जा सौने ही दवा करके, प्रभु जी कलू पैसे का इंतजाम कर दे, सवेर में उठते हैं प्रभु जी मैं गुड न्यूज़ा मिलन, सवेर में उठते हैं प्रभु यीशु मसीह जी बस बल्ले बल्ले हुई हो, ढे शब्द होंगे आ भुलेखिया च आसी, यीशु मसीह दसूगा तुहानू इहदे बारे, चलो पढ़ते जो उन्हां दी इंजील 14 पाक पत्रस जी, तीन चीज़ां तुहाडे जीवन दे विच बड़ियां खास होनिया चाहीदियां ने, हाँ जी पत्रस जी, जो उन्हां दी इंजील 14 पाक उहदी 2 ते 3 आयत, निवास हन नहीं तां मैं तुहानू कहिंदा क्यों जो मैं तुहाडे लई जगह तैयार करन जांदा हाँ। हालेलुया हालेलुया, यीशु मसीह जी इत्थे की कह रहे ने, कहिंदा मेरे पिता दे घर विच की आ बहुत सारे निवास, किन्ना वास्ते आ, साडे वास्ते, आवाज उची, निवास दा भावे घर, होम, ताडियां बिल्डिंगां, ताडे फ्लैट, स्वर्ग दे विच की आ ताडे, स्वर्ग दे विच की है ताडे घर आ, तुसी जाके रहना कित्थे आ, स्वर्ग विच, हाँ जी स्वर्ग दे विच, ते मेहनत कादे वास्ते तुहानू करनी चाहीदी आ, स्वर्ग वास्ते,
जिदा धरती तो तुम अपने घर लिए मेहनत करते हो, घर में बनाना जी, टैलां लवानियां जी, टूटियां लवानियां जी, पास्टर जी वधिया पखे लवाने जी, एसी लवाना जी, घर दे विच गर्मी बहुत। स्वर्ग के घर वास्ते मेहनत किन्नी कर रहे हो, इत्थे प्रौहणे आ 30 साल दे, जिदा कुड़ियां दी मैं तुहानू एज दसी, 32 साल की कुड़ी प्रौहणी सी, 3 बच्चे छड के वह प्रभु तो चली गई, दूजी बेटी सी उहदी 40-42 साल उम्र होवेगी वह प्रभु तो चली गई। हुण तुसीं दसो मैनूं इस गल दा जवाब दिओ भी तुसीं प्रभु दे कोल जाणा है, पता नहीं उम्र किन्नी है, अज कहिंदे मैनूं कोई बीमारी नहीं, मेरे सारे टैस्ट नॉर्मल आ, पता थोड़ा भी कल तड़ा पटाका पै जावे। तुसीं बाइक ते सही जा रहे हो, पिछला आ के तुहानूं चक जावे, तुसीं बाइक ते सही जा रहे हो, तुसीं ना शराब पीने हो, बिल्कुल हौली जाने हो 30-40-50 की स्पीड से, जिहड़ा पिछे आउण डिया उह थोड़ा तुसीं थोड़ा देखण डिया उहनूं, उहनें तुहानूं चकता ही हो, ताडियां अखां स्वर्ग च इह कित्थे आ गया, धूआं ही धूआं बड़ा, कोई डीजे वाला सिस्टम है इत्थे, तुसीं अपने चूंडियां वट वट के देखणा कित्थे, यार मैं तां मोटरसाइकल दी पता भी इदां दा समां आवे प्रभु जी भी मेरी एक्सीडेंट ना मौत ना हो, चर्च में बंदगी सुन दे मैं चला जावा तेरे को। हालेलुया हालेलुया हालेलुया। प्रभु कहिंदा स्वर्ग दे विच तुहाडे की आ बहुत सारे, थोड़े के बहुत सारे मुसाफिर, मुसाफिर मुसाफिर आ तुसीं, मुसाफिर आ तुसीं, पर यह सोच के नहीं चलते भी असीं मुसाफिर आ, असी की सोच के चलते हैं भी मैं हले आर्मी से जो बंदा भर्ती हों जो बॉर्डर पर भेजते हैं उन्होंने अल्फाज होंगे ने असी मत्थे ते की बन के आने कफन बन के आने तो मसीह जिंदगी भी इदा दी है जो तुम मसीह में आए हैं मत्थे ते जो तुम मरे हैं ना मरे बपतिस्मा लिया तुम तो उदन ही मर गए सी जिदन बपतिस्मा लिया मर तो तुम उदन ही गए सी फिर मौत का कहदा डर है साढ़े अंदर प्रभु तो कह दिया है मौत तेरा डंग कित्थे आ मौत का कहदा डर है फिर सानू हालेलुया फिर कहदा डर है सानू मौत तो क्यों डर है सानू मौत तो प्रभु तो मौत नू भी ललकार रहा भी है मौत कित्थे आ तेरा डंक कहिंदा मौत तो क्यों डरते अहीं मुसाफिर आ मेरिया भैणा मेरे वल ध्यान करो अज तो दिमाग च एक गल बिठाओ रोज़ इस तरीके ना चलो पता नहीं कल है जा नहीं है पर प्रभु दे विच असी उस तरीके ना चलीए भी आज मेरा आखिरी दिन है आज की है मेरा आखिरी जिंदगी इदा जीवो भी पता नहीं भी कल आना जा नहीं है बहुत सारे लोग है जिहड़े कई प्लैनिंग करके सुते सवेर नूं उठे नहीं है घरे चल जाना वा बस ऑपरेशन होना छोटा जिहा घरे चल जाना वो कई बार ऑपरेशन करते करते की होगी उन्होंने मौत होगी कई बार हले 2 दिन ही होए हॉस्पिटल चाहे नूं तो पता नहीं उन्होंने की हो गया उन्होंने मौत होगी वो बेचारे सोचते ही ठीक हो गए घर च जावे मुसाफिर रहा सी प्रभु यीशु मसीह ने तुहानूं इत्थे वीज़ा दे के भेजा तुहानूं वीज़ा दे के भेजा है तुसी सिटीजन कित्थे दे हो तुसी सिटीजन कित्थे दे हो कितने दे सिटीजन हो नौजवानों कितने दे सिटीजन हो भैनों सिटीजन तुम कितने दिया हो कितने की नागरिकता ताडे कोल स्वर्ग की यह भी सानू दूसरे ग्रंथियों में पता लगता है प्रभु कहिंदा तुसी धरती उत्ते मेरे अंबैसडर हो की हो तुसी मेरे अंबैसडर राजदूत हो तुसी की हो राजदूत हां राजदूत पता किनू कहिंदे ने जिदा ताडे इंडिया की अंबैसी अमेरिका वेच आ इंडिया की अंबैसी दुबई दे वेच आ इंडिया की अंबैसी कतर दे वेच आ इंडिया की अंबैसी दो तीन सऊदी अरब दे वेच आ जो कोई इंडियन उत्थे प्रॉब्लम आती जो इधरों गए हुए वो कितने जाते हैं मुड़ के इंडियन अंबैसी च जी सानू प्रॉब्लम आ गई है जी सानू आ गया जी मेरा पासपोर्ट उत्थे जी मैं खली बली हाँ फिर वो तुहानू की देंदे ने एक पेपर बना के देंदे ने वो राजदूत बैठे आ इंडिया दे वल्लों उत्थे जाके की बैठे हो राजदूत बैठे ने ते असी स्वर्ग दे की हाँ राजदूत राजदूत की करता अपने देश नू रीप्रजेंट करता राजदूत की करूगा जेडे इंडिया दे अमरीका च बैठे आ राजदूत उन्होंने इंडिया नू रीप्रजेंट करना अमरीका नू इंडिया नू ते तुसी स्वर्ग दे लोग धरती उत्ते आए हो राजदूत बन के तुसी केड़ी चीज़ नू रीप्रजेंट करना उच्ची आवाज़ नाल हालेलुया
ਕਿਹੜੀ ਚੀਜ਼ ਨੂੰ ਰੀਪ੍ਰੈਜ਼ੈਂਟ ਕਰਨਾ? ਸਵਰਗ ਨੂੰ ਰੀਪ੍ਰੈਜ਼ੈਂਟ ਕਰਨਾ ਤੁਸੀਂ। ਕੀ ਅਸੀਂ ਸਵਰਗ ਨੂੰ ਰੀਪ੍ਰੈਜ਼ੈਂਟ ਕਰਦੇ ਹਾਂ? ਅੱਜ ਜਾ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਦੁਆ ਕਰਿਓ, ਪ੍ਰਭੂ ਜੀ ਨੂੰ ਕਿਹੋ, ਪ੍ਰਭੂ ਜੀ ਜਿਹੜਾ ਸਵਰਗ 'ਚ ਮੇਰਾ ਘਰ ਹੈ, ਮੈਨੂੰ ਇੱਕ ਵਾਰੀ ਦਰਸ਼ਨ ਕਰਾਇਓ ਉਸ ਘਰ ਦੇ। ਉਹਨਾਂ ਘਰਾਂ ਦੇ ਉੱਤੇ ਤੁਹਾਡੀ ਨੇਮ ਪਲੇਟ ਲੱਗੀ ਹੋਈ ਆ, ਤੁਹਾਨੂੰ ਪਤਾ ਹੈ ਤੁਹਾਡੇ ਘਰਾਂ ਦੇ ਉੱਤੇ ਤੁਹਾਡੀ ਕੀ ਲੱਗੀ ਹੋਈ ਆ? ਨੇਮ ਪਲੇਟ। ਜਦੋਂ ਜਹੂਨਾ ਘੁੰਮ ਰਿਹਾ, ਉਹਨੇ ਵੇਖੀਆਂ ਜਿੱਥੇ ਜਾ ਰਿਹਾ, ਜਿਹੜੇ ਦੇਖੇ ਉਹਨੇ, ਭਵਨ ਦੇਖੇ, ਮਹਿਲ ਦੇਖੇ, ਘਰ ਵੇਖੇ, ਉਹਨਾਂ ਦੇ ਉੱਤੇ ਕੀ ਲਿਖੇ ਹੋਏ ਸੀਗੇ? ਨਾਮ ਲਿਖੇ ਹੋਏ ਸੀਗੇ, ਉਹਨਾਂ ਦੇ ਨਾਮ ਸੀ। ਪ੍ਰਭੂ ਕਹਿੰਦਾ ਜਿਹੜੇ ਲੋਕ ਮੇਰੇ ਲਈ ਸ਼ਹੀਦ ਹੋਏ ਨੇ, ਇਹ ਜਿਹੜੇ ਲੋਕ ਖੁਦਾਮ ਜੀ ਕਹਿੰਦਾ ਸੇਵਾ ਕਰਕੇ ਆਏ ਨੇ, ਉਹਨਾਂ ਲੋਕਾਂ ਦੇ ਨਾਮ ਲਿਖੇ ਹੋਏ ਨੇ। ਤੁਹਾਡੇ ਘਰ ਦੇ ਬਾਹਰ ਕਿਹਦਾ ਨਾਮ ਹੁੰਦਾ? ਤੁਹਾਡੇ ਜਿਹੜੇ ਘਰ ਆ ਉਹਨਾਂ ਦੇ ਬਾਹਰ ਕਿਹਦਾ ਨਾਮ ਹੁੰਦਾ? ਤੁਹਾਡਾ ਹੁੰਦਾ ਜਾਂ ਤੁਹਾਡੇ ਗੁਆਂਢੀ ਦਾ? ਤੁਹਾਡਾ ਹੀ ਨਾਮ ਹੋਵੇਗਾ। ਅਤੇ ਸਵਰਗ 'ਚ ਜਿਹੜੇ ਘਰ ਆ ਉਹਨਾਂ ਦੇ ਉੱਤੇ ਕਿਹਨਾਂ ਦਾ ਨਾਮ ਆ? ਹਾਲੇਲੂਇਆ। ਪਰ ਕੁਝ ਲੋਕ ਇੱਦਾਂ ਦੇ ਆ ਜਿਹੜੇ ਆਪਣਾ ਘਰ ਵੇਚ ਦਿੰਦੇ ਆ, ਜਿਹੜਾ ਆਪਣਾ ਘਰ ਵੇਚ ਦਿੰਦੇ ਆ। ਜਦੋਂ ਤੁਸੀਂ ਸਵਰਗ 'ਚ ਜਾਓਗੇ, ਕੁਝ ਘਰ ਇੱਦਾਂ ਦੇ ਵੇਖੋਗੇ ਜਿਹੜੇ ਖਾਲੀ ਪਏ ਹੋਣਗੇ। ਉਹ ਕਿਹੜੇ ਲੋਕ ਹੋਣਗੇ? ਜਿਹੜੇ ਪ੍ਰਭੂ ਨੂੰ ਛੱਡ ਕੇ ਸ਼ੈਤਾਨ ਦੇ ਪਿੱਛੇ ਤੁਰੇ ਹੋਣਗੇ। ਮੰਨ ਲਓ ਚਰਚ ਵਿੱਚ ਤੁਸੀਂ ਆਏ, ਪ੍ਰਭੂ ਨੇ ਤੁਹਾਡੇ ਘਰ ਬਣਾਏ, ਤੁਸੀਂ ਯਿਸੂ ਮਸੀਹ ਨੂੰ ਛੱਡ ਕੇ ਸ਼ੈਤਾਨ ਵਾਲੇ ਪਾਸੇ ਤੁਰ ਪਏ, ਕੀ ਹੋ ਗਿਆ ਤੁਹਾਡਾ ਘਰ? ਬੋਲੋ, ਵੇਖਿਆ ਤਾਂ ਉਹ ਘਰ ਕੀ ਰਹਿਣਾ? ਮੁੜ ਕੇ ਤੁਹਾਡੀ ਜਗ੍ਹਾ 'ਤੇ ਕਿਸੇ ਨੂੰ ਪ੍ਰਭੂ ਨੇ ਉਹ ਘਰ ਦੇਣਾ ਹੈ। ਹਾਲੇਲੂਇਆ। ਹਾਂਜੀ ਪਤਰਸ ਜੀ, ਪੜ੍ਹ ਦਿਓ ਸਟਾਰਟਿੰਗ। ਮੇਰੇ ਪਿਤਾ ਦੇ ਘਰ ਵਿੱਚ ਬਹੁਤ ਸਾਰੇ ਨਿਵਾਸ ਹਨ, ਨਹੀਂ ਤਾਂ ਮੈਂ ਤੁਹਾਨੂੰ ਕਹਿੰਦਾ, ਕਿਉਂ ਜੋ ਮੈਂ ਤੁਹਾਡੇ ਲਈ ਜਗ੍ਹਾ ਤਿਆਰ ਕਰਨ ਜਾਂਦਾ ਹਾਂ। ਪ੍ਰਭੂ ਜੀ ਇੱਥੇ ਇਹ ਗੱਲ ਕਹਿੰਦੇ ਨੇ, ਇਸ ਆਇਤ ਨੂੰ ਬੜਾ ਸਮਝਣਾ, ਬੜੀ ਕੰਪਲੀਟ, ਬੜੀ ਅੱਛੀ ਹੈ ਅਤੇ ਤੈਨੂੰ ਸਮਝਣਾ। ਪ੍ਰਭੂ ਕਹਿੰਦਾ ਵੀ ਘਰ ਬਹੁਤ ਆ, ਜੇ ਕਹਿੰਦਾ ਨਾ ਹੁੰਦੇ ਫਿਰ ਮੈਂ ਤੁਹਾਨੂੰ ਕਹਿੰਦਾ। ਗੱਲ ਨੂੰ ਸੁਣਨਾ, ਮੇਰੇ ਪਿਤਾ ਦੇ ਘਰ ਵਿੱਚ ਬਹੁਤ ਸਾਰੇ ਘਰ ਆ, ਜੇ ਨਾ ਹੁੰਦੇ ਤਾਂ ਮੈਂ ਕਹਿੰਦਾ ਵੀ ਮੈਂ ਚੱਲਾ ਵਾਂ ਤੁਹਾਡੇ ਲਈ ਕੀ ਤਿਆਰ ਕਰਨ। ਪ੍ਰਭੂ ਗੱਲ ਇਹ ਕਹਿ ਰਿਹਾ ਵੀ ਘਰ ਬਹੁਤ ਆ, ਵੀ ਮੈਨੂੰ ਤਿਆਰ ਕਰਨ ਦੀ ਉੱਪਰ ਲੋੜ। ਹਾਂਜੀ ਪੜ੍ਹੋ ਪਤਰਸ ਜੀ, ਟਿਕਾ ਕੇ ਐਤ ਨੂੰ, ਟਿਕਾ ਕੇ। ਮੇਰੇ ਪਿਤਾ ਦੇ ਘਰ ਵਿੱਚ, ਮੇਰੇ ਪਿਤਾ ਦੇ ਘਰ ਦੇ ਵਿੱਚ ਬਹੁਤ ਸਾਰੇ ਨਿਵਾਸ ਹਨ, ਬਹੁਤ ਸਾਰੇ ਨਿਵਾਸ ਆ, ਨਹੀਂ ਤਾਂ ਮੈਂ ਤੁਹਾਨੂੰ ਕਹਿੰਦਾ। ਰੁਕੋ, ਨਹੀਂ ਤਾਂ ਆ ਗਿਆ ਨਾ, ਨਹੀਂ ਨਹੀਂ ਸ਼ਬਦ ਆ ਗਿਆ ਵੀ ਜੇ ਨਾ ਹੁੰਦੇ ਫਿਰ ਮੈਂ ਤੁਹਾਨੂੰ ਕਹਿੰਦਾ। ਜਿੱਦਾਂ ਤੁਹਾਡੇ ਤੋਂ ਜਗ੍ਹਾ ਵਾ ਤੁਹਾਡੇ ਘਰ ਵਿੱਚ ਪੈਣ ਲਈ, ਤੁਸੀਂ ਕਹਿਣਾ ਆਓ ਜੀ ਮੇਰੇ ਘਰ ਵਿੱਚ ਪਵੋ, ਬਹੁਤ ਜਗ੍ਹਾ। ਨਹੀਂ ਤਾਂ ਜੇ ਨਾ ਹੁੰਦੀ ਫਿਰ ਤੁਸੀਂ ਕਹਿਣਾ ਜੀ, ਨਹੀਂ ਤਾਂ ਜੀ ਮੈਂ ਤੁਹਾਨੂੰ ਕਿਸੇ ਹੋਰ ਦੇ ਘਰ ਵਿੱਚ ਪਾ ਦਿੰਦਾ, ਜੇ ਮੇਰੇ ਘਰ ਵਿੱਚ ਜਗ੍ਹਾ ਨਾ ਹੁੰਦੀ ਫਿਰ ਮੈਂ ਤੁਹਾਨੂੰ ਕਿਸੇ ਹੋਰ ਦੇ ਘਰ ਵਿੱਚ। ਪ੍ਰਭੂ ਜੀ ਜਗ੍ਹਾ ਤਿਆਰ ਕਰਨੀ ਗਏ, ਜਗ੍ਹਾ ਤਿਆਰ ਆ, ਪਰ ਪ੍ਰਭੂ ਸਾਨੂੰ ਸਮਝਾ ਇਹ ਰਹੇ ਆ ਵੀ ਘਰ ਬਹੁਤ ਆ, ਜੇ ਨਾ ਹੁੰਦੇ ਫਿਰ ਮੈਂ ਤੁਹਾਨੂੰ ਕਹਿੰਦਾ ਵੀ ਮੈਂ ਤੁਹਾਡੇ ਲਈ ਕੀ ਕਰਨ ਜਾ ਰਿਹਾ ਵਾਂ ਜੀ, ਜਗ੍ਹਾ ਤਿਆਰ ਕਰਨ। ਇਸੇ ਐਤ 'ਚ ਕਨਫਿਊਜ਼ਨ ਰਿਹਾ ਕਈਆਂ ਜਣਿਆਂ ਨੂੰ ਵੀ ਪ੍ਰਭੂ ਘਰ ਤਿਆਰ ਕਰਨ ਗਿਆ, ਪਰ ਪ੍ਰਭੂ ਉਹ ਨਹੀਂ ਤਾਂ ਪੜ੍ਹਦੇ ਨਹੀਂ ਵਿੱਚ, ਉਹ ਨਹੀਂ ਸ਼ਬਦ ਤਾਂ ਪੜ੍ਹਦੇ ਹੀ ਨਹੀਂ ਆ। ਹਾਂਜੀ ਫਿਰ ਸਟਾਰਟਿੰਗ। ਮੇਰੇ ਪਿਤਾ ਦੇ ਘਰ ਵਿੱਚ ਬਹੁਤ ਸਾਰੇ ਨਿਵਾਸ ਹਨ, ਮੇਰੇ ਪਿਤਾ ਦੇ ਘਰ ਵਿੱਚ ਬਹੁਤ ਸਾਰੇ ਨਿਵਾਸ ਹਨ, ਨਹੀਂ ਤਾਂ ਮੈਂ ਤੁਹਾਨੂੰ ਕਹਿੰਦਾ, ਨਹੀਂ ਤਾਂ ਮੈਂ ਤੁਹਾਨੂੰ ਕਹਿੰਦਾ, ਕਿਉਂ ਜੋ ਮੈਂ ਤੁਹਾਡੇ ਲਈ ਜਗ੍ਹਾ ਤਿਆਰ ਕਰਨ ਜਾਂਦਾ ਹਾਂ, ਮੈਂ ਤੁਹਾਡੇ ਲਈ ਜਗ੍ਹਾ ਤਿਆਰ ਕਰਨ ਜਾਂਦਾ ਹਾਂ, ਔਰ ਮੈਂ ਜਾ ਕੇ ਤੁਹਾਡੇ ਲਈ ਜਗ੍ਹਾ ਤਿਆਰ ਕਰਾਂ, ਔਰ ਮੈਂ ਜਾ ਕੇ ਤੁਹਾਡੇ ਲਈ ਜਗ੍ਹਾ ਤਿਆਰ ਕਰਾਂ, ਤਾਂ ਫਿਰ ਆਣ ਕੇ ਤੁਹਾਨੂੰ ਆਪਣੇ ਕੋਲ ਲੈ ਲਵਾਂਗਾ, ਫਿਰ ਆਣ ਕੇ ਤੁਹਾਨੂੰ ਆਪਣੇ ਕੋਲ ਲੈ ਲਵਾਂਗਾ। ਇਹ ਪ੍ਰਭੂ ਯਿਸੂ ਮਸੀਹ ਜੀ ਨੇ ਇੱਥੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਸਭ ਕੁਝ ਉੱਪਰ ਤਿਆਰ ਆ, ਕਿਤੇ ਭੁਲੇਖੇ 'ਚ ਨਾ ਰਿਹਾ। ਪ੍ਰਭੂ ਕੀ ਕਰਨ ਡਿਆ ਜੀ? ਉੱਪਰ ਜਗ੍ਹਾ ਤਿਆਰ ਕਰੀ ਜਾਂਦਾ ਵੀ ਹਲੇ ਪ੍ਰਭੂ ਨੇ ਸਾਨੂੰ ਲੈਣ ਆਉਣਾ, ਵੀ ਹਲੇ ਤਾਂ ਘਰ ਨਹੀਂ ਸਾਰੇ ਬਣੇ, ਸਭ ਕੁਛ ਰੈਡੀ ਆ। ਪ੍ਰਭੂ ਕਹਿੰਦਾ ਪਿਤਾ ਦੇ ਘਰ ਵਿੱਚ ਸਭ ਕੁਝ ਤਿਆਰ ਆ, ਜੇ ਨਾ ਹੁੰਦਾ ਫਿਰ ਮੈਂ ਕਿਹਨੂੰ ਕਹਿੰਦਾ ਵੀ ਮੈਂ ਜਾ ਰਿਹਾ ਵਾਂ ਜਗ੍ਹਾ ਤਿਆਰ ਕਰਨ ਲਈ, ਜਦੋਂ ਤਿਆਰ ਹੋ ਜੂਗਾ ਫਿਰ ਮੈਂ ਤੁਹਾਨੂੰ ਲੈਣ ਆਵਾਂਗਾ। ਹੁਣ ਦੇਖੋ ਜੇ ਪ੍ਰਭੂ ਇਹ ਗੱਲ ਕਹਿ ਰਿਹਾ ਟੋਪਿਕ 'ਤੇ ਵੀ ਜੇ ਪ੍ਰਭੂ ਇਹ ਕਹਿ ਰਿਹਾ ਵੀ ਮੈਂ ਤੁਹਾਡੇ ਲਈ ਉੱਪਰ ਘਰ ਤਿਆਰ ਕੀਤੇ ਹੋਏ ਆ, ਅਤੇ ਭਾਵ ਕੀ ਆ ਵੀ ਅਸੀਂ ਕਿੱਥੇ ਜਾਣਾ ਵਾ? ਫਿਰ ਇੱਥੇ ਕੀ ਆ? ਅਸੀਂ ਸਫ਼ਰ ਵਿਜ਼ਿਟਰ ਆ। ਕੀ ਆ ਤੁਸੀਂ? ਇੱਥੇ ਟਰੈਵਲਰ ਆ, ਫੋਰਨਰ ਆ। ਤੁਸੀਂ ਵਲੈਤੀ ਆ? ਕੀ ਹੋ ਤੁਸੀਂ? ਵਲੈਤੀ ਆ। ਤੁਸੀਂ ਬਾਹਰ ਆਏ ਹੋਏ ਆ ਇਸ ਟਾਈਮ? ਤੁਸੀਂ ਕਿੱਥੇ ਆਏ ਹੋਏ ਹੋ? ਬਾਹਰ ਆਏ ਹੋਏ ਹੋ, ਘੁੰਮਣ ਆਏ ਹੋਏ ਹੋ।
ਤੁਸੀਂ ਜਿਹੜੀ ਜਗ੍ਹਾ ਤੋਂ ਆਏ ਆ ਉਹ ਕੈਨੇਡਾ ਅਮਰੀਕਾ ਤੋਂ ਯੂਕੇ ਤੋਂ ਵੀ ਕਿਤੇ ਖੂਬਸੂਰਤ ਆ ਜਿਹੜੀ ਜਗ੍ਹਾ ਤੋਂ ਤੁਸੀਂ ਆਏ ਹੋਏ ਆ ਪਰ ਤੁਸੀਂ ਭੁੱਲ ਚੁੱਕੇ ਆ ਜਦੋਂ ਵੀ ਪਰਮੇਸ਼ਵਰ ਬੱਚੇ ਨੂੰ ਧਰਤੀ ਉੱਤੇ ਭੇਜਦਾ ਉਹਦੀ ਜਿਹੜੀ ਯਾਦਾਸ਼ ਆ ਉਹ ਐਰਰ ਹੋ ਜਾਂਦੀ ਆ ਉਹ ਡਿਲੀਟ ਕਰਕੇ ਭੇਜਦਾ ਹੈ ਉਹ ਇਸ ਲਈ ਜਦੋਂ ਬੱਚਾ ਪੈਦਾ ਹੁੰਦਾ ਉਹਨੂੰ ਕੁਝ ਵੀ ਯਾਦ ਨਹੀਂ ਹੁੰਦਾ ਅਤੇ ਉਹਨੂੰ ਸਾਰੀ ਮੈਮਰੀ ਯਾਦ ਕਿਹੜੀ ਰਹਿੰਦੀ ਆ ਧਰਤੀ ਵਾਲੀ ਜਦੋਂ ਤੁਸੀਂ ਸਵਰਗ 'ਚ ਜਾਣਾ ਵਾ ਅਤੇ ਸਵਰਗ 'ਚ ਤੁਹਾਡੀਆਂ ਯਾਦਾਸ਼ਾਂ ਮਿਟ ਜਾਣੀਆਂ ਫਿਰ ਸਕਰੀਨਾਂ ਚੱਲਣੀਆਂ ਸੋਹਣਿਆ ਤੂੰ ਆਹ ਕਰਕੇ ਆਇਆ ਬੁੱਗੇ ਤੂੰ ਆਹ ਕਰਦਾ ਸੀ ਧਰਤੀ ਦੇ ਉੱਤੇ ਨਹੀਂ ਨਹੀਂ ਮੈਨੂੰ ਤਾਂ ਯਾਦ ਨਹੀਂ ਇੱਦਾਂ ਕੀਤੀ ਮੈਂ ਪ੍ਰਭੂ ਜੀ ਨਹੀਂ ਮੈਨੂੰ ਲੱਗਦਾ ਨਹੀਂ ਪ੍ਰਭੂ ਨੇ ਕਹਿਣਾ ਇੱਕ ਮਿੰਟ ਰੁਕੋ ਇਹਨੂੰ 3D ਵਿਊ ਦਿਖਾਓ 5G ਨੈੱਟ ਚਲਾ ਕੇ 3D ਵਿਊ ਦਿਖਾਓ ਫਿਰ ਉੱਥੇ ਸਕਰੀਨ ਚੱਲਣੀ ਤੁਹਾਡੀ ਜੇ ਤਾਂ ਤੁਸੀਂ ਸ਼ਰਾਰਾ ਕਰਦੇ ਹੋਣਾ ਸੀ ਵੀ ਐਡੇ ਸੋਹਣੇ ਘਰ 'ਚੋਂ ਆਏ ਹਾਂ ਐਵੇਂ ਇੱਥੇ ਇੱਟਾਂ ਦੇ ਘਰ 'ਤੇ ਰੁਲੇ ਫਿਰਦੇ ਹਾਂ ਸੀਮੈਂਟ ਬਜਰੀ 'ਤੇ ਰੋਨੇ ਫਿਰਦੇ ਹਾਂ ਉਹ ਅਬਰਾਹਮ ਤੰਬੂਆਂ ਵਿੱਚ ਕੱਟ ਗਿਆ ਮੂਸਾ ਤੰਬੂਆਂ 'ਚ ਕੱਟ ਗਿਆ ਸਾਡਾ ਪ੍ਰਭੂ ਵੀ ਕਦੀ ਕਿਸੇ ਦੇ ਬਾਈਬਲ 'ਚ ਲਿਖਿਆ ਚਿੜੀਆਂ ਅਤੇ ਕਾਵਾਂ ਦੇ ਸਿਰ ਢਕਣ ਲਈ ਆਲਣਾ ਹੈਗਾ ਪਰ ਮਨੁੱਖ ਦੇ ਪੁੱਤ ਲਈ ਸਿਰ ਢਕਣ ਦੇ ਲਈ ਵੀ ਥਾਂ ਨਹੀਂ ਹੈ ਪ੍ਰਭੂ ਸਾਡਾ ਵੀ ਇੱਦਾਂ ਹੀ ਚਲਾ ਗਿਆ ਅਤੇ ਅਸੀਂ ਅੱਧੀ ਜ਼ਿੰਦਗੀ ਜਿਹੜਾ ਬੰਦਾ ਨੌਕਰੀ ਕਰਦਾ ਨਾ ਸਰਕਾਰੀ ਉਹ ਸਾਰੀ ਜ਼ਿੰਦਗੀ ਦੀ ਕਮਾਈ ਘਰ 'ਤੇ ਅਤੇ ਇੱਕ ਗੱਡੀ 'ਤੇ ਲਾ ਦਿੰਦਾ ਨੌਕਰੀ ਵਾਲਾ ਬੰਦਾ ਨਿਆਣੇ ਵਿਆਹ ਲੈਂਦਾ ਜਾਂ ਘਰ ਬਣਾ ਲੈਂਦਾ ਅਤੇ ਇੱਕ ਗੱਡੀ ਲੈ ਲੈਂਦਾ ਬਸ ਫਿਰ ਉਸ ਤੋਂ ਬਾਅਦ ਆ ਪੈਨਸ਼ਨ ਨਾਲ ਆਈ ਚਲਾਈ ਚੱਲਦੀ ਆ ਮੈਂ ਨਹੀਂ ਕਹਿੰਦਾ ਵੀ ਕੁਝ ਬਣਾਉਣਾ ਨਹੀਂ ਚਾਹੀਦਾ ਮੈਂ ਇਹ ਨਹੀਂ ਕਹਿ ਰਿਹਾ ਬਣਾਓ ਪਰ ਆਪਣੀ ਸਾਰੀ ਜ਼ਿੰਦਗੀ ਇਸੇ ਪਾਸੇ ਹੀ ਨਾ ਲਾ ਦਿਓ ਇਹ ਵੀ ਸੋਚ ਕੇ ਵੇਖੋ ਵੀ ਤੁਸੀਂ ਕੀ ਆ ਧਰਤੀ ਉੱਤੇ ਮੁਸਾਫਿਰ ਆ ਰੇਤ ਉੱਤੇ ਘਰ ਨਾ ਬਣਾਈ ਉਹ ਮੁਸਾਫਰਾ ਰੇਤ ਦੇ ਉੱਤੇ ਘਰ ਅਤੇ ਘਰ ਕਾਹਦੇ 'ਤੇ ਬਣਾਉਣਾ ਹੈ ਚਟਾਨ ਅਤੇ ਚਟਾਨ ਕੌਣ ਆ ਅਤੇ ਸਾਡਾ ਘਰ ਕਿੱਥੇ ਬਣਿਆ ਹੋਇਆ ਹਾਲੇਲੂਇਆ ਸਾਡਾ ਘਰ ਸਵਰਗ ਦੇ ਵਿੱਚ ਆ ਯਿਸੂ ਮਸੀਹ ਦੇ ਉੱਤੇ ਬਣਿਆ ਹੋਇਆ ਹੈ ਪੜ੍ਹੋ ਇਬਰਾਨੀਆਂ 13 ਭਾਗ ਉਹਦੀ 14 ਆਇਤ ਸਾਡਾ ਇੱਥੇ ਕੋਈ ਸਥਿਰ ਰਹਿਣ ਵਾਲਾ ਸ਼ਹਿਰ ਨਹੀਂ ਹੈ ਹਾਲੇਲੂਇਆ ਹਾਲੇਲੂਇਆ ਬਾਈਬਲ ਬਿਆਨ ਕਰਦੀ ਏ ਔਰ ਬਾਣੀ ਤੁਹਾਨੂੰ ਦੱਸਣ ਚਾਹੁੰਦੀ ਏ ਵੀ ਤੁਹਾਡਾ ਇੱਥੇ ਰਹਿਣ ਨੂੰ ਕੋਈ ਵੀ ਸ਼ਹਿਰ ਨਹੀਂ ਆ ਤੁਸੀਂ ਕਿਹੜੇ ਸ਼ਹਿਰ ਦੇ ਹੋ ਹਾਲੇਲੂਇਆ ਕਿਹੜੇ ਸ਼ਹਿਰ ਦੇ ਹੋ ਵੈਰੀ ਗੁੱਡ ਜਿੱਦਾਂ ਇੰਡੀਆ ਨਾ ਇੰਡੀਆ ਦੇਸ਼ ਦਾ ਨਾਮ ਆ ਹੈਵਨ ਕੰਟਰੀ ਸਵਰਗ ਕੰਟਰੀ ਨੇਮ ਆ ਉਹਦੇ ਅੰਦਰ ਵੀ ਕੁਝ ਜਗ੍ਹਾ ਵਾ ਜਿਹਨਾਂ ਦੇ ਵੱਖਰੇ ਵੱਖਰੇ ਕੀ ਆ ਨਾਮ ਆ ਉਹਨਾਂ ਦੇ ਵਿੱਚ ਤੁਹਾਨੂੰ ਰੱਖਿਆ ਜਾਣਾ ਪਤਾ ਨਹੀਂ ਤੁਹਾਨੂੰ ਕਿਹੜੇ ਸ਼ਹਿਰ ਦੇ ਵਿੱਚ ਰੱਖਿਆ ਜਾਵੇਗਾ ਪਤਾ ਨਹੀਂ ਤੁਹਾਨੂੰ ਕਿਹੜੇ ਸ਼ਹਿਰ 'ਚ ਰੱਖਿਆ ਜਾਵੇਗਾ ਸਵਰਗ ਇੱਕ ਕੰਟਰੀ ਕਹਿ ਲਓ ਇੱਕ ਕਹਿ ਲਓ ਬਹੁਤ ਵੱਡੀ ਗਲੈਕਸੀ ਕਹਿ ਲਓ ਮਿਲਕੀ ਗਲੈਕਸੀ ਕਹਿ ਲਓ ਮਿਲਕੀ ਵੇ ਕਹਿ ਲਓ ਮਿਲਕੀ ਗਲੈਕਸੀ ਜਿਹਦਾ ਨਾਮ ਆ ਸਵਰਗ ਉਹਦੇ ਵਿੱਚ ਵੀ ਕਈ ਸਥਾਨ ਆ ਬਾਈਬਲ ਦੇ ਵਿੱਚ ਲਿਖੇ ਹੋਏ ਨੇ ਪ੍ਰਕਾਸ਼ ਦੀ ਪੋਥੀ ਦੇ ਵਿੱਚ ਉਹਨਾਂ ਦੇ ਵਿੱਚ ਵੀ ਕੁਝ ਕੁਝ ਸ਼ਹਿਰਾਂ ਦੇ ਹਿੱਸੇ ਬਣੇ ਹੋਏ ਜਿੱਥੇ ਤੁਹਾਨੂੰ ਰੱਖਿਆ ਜਾਵੇਗਾ ਹਾਂਜੀ ਪੜ੍ਹੋ ਕੀ ਲਿਖਿਆ ਕਿਉਂ ਜੋ ਸਾਡਾ ਇੱਥੇ ਕੋਈ ਸਥਿਰ ਰਹਿਣ ਵਾਲਾ ਸ਼ਹਿਰ ਨਹੀਂ ਹੈ ਕਿਉਂ ਜੋ ਸਾਡਾ ਇੱਥੇ ਕੋਈ ਸਥਿਰ ਰਹਿਣ ਵਾਲਾ ਸ਼ਹਿਰ ਨਹੀਂ ਆ ਸਗੋਂ ਅਸੀਂ ਆਉਣ ਵਾਲੇ ਸ਼ਹਿਰ ਨੂੰ ਭਾਲਦੇ ਹਾਂ ਕਿਉਂ ਜੋ ਅਸੀਂ ਕਿਹੜੇ ਸ਼ਹਿਰ ਨੂੰ ਭਾਲਦੇ ਹਾਂ ਆਉਣ ਵਾਲੇ ਕਿਹੜੇ ਸ਼ਹਿਰ ਨੂੰ ਆਉਣ ਵਾਲੇ ਸ਼ਹਿਰ ਨੂੰ ਹਾਲੇਲੂਇਆ ਹਾਲੇਲੂਇਆ ਤੁਹਾਡੀ ਖੋਜ ਤੁਹਾਡਾ ਸਫ਼ਰ ਕਿੱਥੋਂ ਦਾ ਗਿਆ ਤੁਹਾਡਾ ਸਫ਼ਰ ਕਿੱਥੋਂ ਦਾ ਗਿਆ ਇਜ਼ਰਾਈਲੀਆਂ ਦਾ ਸਫ਼ਰ ਕਿੱਥੋਂ ਤੱਕ ਸੀ ਇਜ਼ਰਾਈਲੀ ਮਿਸਰ ਦੇ ਵਿੱਚੋਂ ਨਿਕਲੇ ਉਹਨਾਂ ਦਾ ਸਫ਼ਰ ਕਿੱਥੋਂ ਤੱਕ ਸੀ ਤੁਹਾਡਾ ਸਫ਼ਰ ਇਸ ਧਰਤੀ ਤੋਂ ਕਿੱਥੋਂ ਤੱਕ ਗਿਆ ਉੱਚੀ ਆਵਾਜ਼ ਨਾਲ ਤੁਹਾਡਾ ਸ਼ਹਿਰ ਕਿਹੜਾ ਹੈ ਤੁਹਾਡਾ ਦੇਸ਼ ਕਿਹੜਾ ਹੈ ਹੁਣ ਅਸੀਂ ਰਾਸਤੇ ਦੇ ਵਿੱਚ ਹਾਂ ਅਤੇ ਇਹਦਾ ਮਤਲਬ ਅਸੀਂ ਕੀ ਤੈਅ ਕਰ ਰਹੇ ਹਾਂ
सफर तो सफर जो रास्ते जाता हो राहगीर होने की कहने मुसाफिर हालेलुया राहगीर की कहने असी मुसाफिर विजिटर ट्रैवलर फॉरनर तुसी मुसाफिर हो तुसी सफर तय किया जो तुसी बपतिस्मा लिया उदन तो ढाडा की शुरू हो गया सफर शुरू हो गया उदन तो तुसी की शुरू कर दिता सफर शुरू किया जब तक बपतिस्मा नहीं लिया तुसी दुनिया में ही हाँ तुसी ठहरे हुए एक जगह पर कि होए हुए तुसी ठहरे दलदल में फसे हुए पर जो बपतिस्मा लिया संसार नूं त्याग दिता उदन तो ढाडा की शुरू हो गया सफर शुरू हुण तुसी सफर दे विच हो की हो तुसी सफर दे विच आ एक कलाम मैनू प्रभु ने दिता राती जो तुहानू इत्थे मीटिंग की उस तो बाद फिर दुआ की सवेर लई प्रभु मैनू कहिंदा वी आ कलाम देना इन्हां नूं आजाद करा भी इह की आ कौन आ मुसाफिर आ प्रभु कहिंदा दस की आ मुसाफिर आ तुसी मुसाफिर हो पर साडे लोकां नूं इह लगदा नहीं भी असीं मुसाफिर आ अज असीं भुलेखे विच आ भुल चुके हाँ भी मैं मुसाफिर आ भी मैं तुहानू लगदा भी इह धरती की आ जी मेरी आ मैं इत्थों नहीं जाना राजे महाराजे सब चले गए एक दिन असी भी चले जाना पर जाना कित्थे आ तुहानू पता तां होवे ताडी डेस्टिनेशन की आ डेस्टिनी की आ ताडी ताडी मंजिल केड़ी आ तुहानू पता होवे बीबीओ बोलो ताडी मंजिल केड़ी आ आखरी मंजिल केड़ी आ भाईओ ताडी आखरी मंजिल केड़ी आ हालेलुया ਅਸੀਂ ਤਾਂ ਐਵੇਂ ਜੋਸ਼ ਵਿੱਚ ਆ ਗਏ ਸਵਰਗ ਸਵਰਗ ਮੇਰਾ ਜੀ ਜੇ ਤੋਂ ਪਿੰਡ ਤੋਂ 3 ਕਿਲੋਮੀਟਰ ਦੂਰ ਠੇਕੇ ਤੱਕ ਹੀ ਮੰਜ਼ਲ ਆ ਮੈਂ ਤਾਂ ਠੇਕੇ ਤੱਕ ਹੀ ਜਾਂਦਾ ਜੀ ਬਸ ਇੱਧਰੋਂ ਪੈਰਾਂ ਨਾਲ ਉੱਧਰੋਂ ਮੋਢਿਆਂ ਨਾਲ ਉਹਨਾਂ ਜੀ ਮੈਨੂੰ ਚੱਕ ਕੇ ਛੱਡ ਕੇ ਜਾਂਦੇ ਇਹ ਮੰਜ਼ਲ ਆ ਸਾਡੀ ਮੰਜ਼ਲ ਸਾਡੀ ਡੈਸਟਨੀ ਸਵਰਗ ਆ ਹਾਲੇਲੂਇਆ ਅਸੀਂ ਰਾਸਤੇ 'ਚ ਰੁਕਣ ਵਾਲੇ ਬੰਦੇ ਨਹੀਂ ਆ ਰਾਸਤੇ 'ਚ ਰੁਕਣ ਵਾਲੇ ਨਹੀਂ ਆ ਜਦੋਂ ਤੁਸੀਂ ਚੱਲਦੇ ਹੋ कंडे विछाए होंगे ने रास्ते ताडे पैरां विच लगन तुसी रुक जाओ स्पीड ब्रेकर होंगे ने ताडी स्पीड स्लो हो जाए रास्ते विच बैरियर लगे होणगे तुहानू रोकिया जाए रास्ते विच कई तरीके दीआं मुसीबतां आउंदीआं ने परेशानियां आउंदीआं ने भी तुसी रास्ते विच रुक जाओ पर जिहड़े यीशु मसीह नूं मानदे ने उह सारीआं मुसीबतां नूं पार करके दूसरे पार पहुँच जाते हैं सुरगां विच पहुँच जाते हैं हालेलुया यीशु मसीह भी इस दुनिया के उत्ते ट्रैवलर बन के आए 33.5 साल प्रभु जी ने सफर किया इस धरती के उत्ते 3.5 साल उन्होंने धड़ाधड़ काम किए ने प्रभु यीशु मसीह के परमेश्वर के काम किए ने प्रभु यीशु मसीह ने बड़े अच्छे तरीके नाल ते हुण साडी वारी है जो तो तुसीं बपतिस्मा लै लिया ताडी उदन ही सफर की हो गया शुरू हो गया उदन तुसीं दुनिया लई की हो गए की हो गया सी उदन तुसीं दुनिया लई उदन तुसीं सिर्फ सफर शुरू कर दिता भी किहदे वास्ते हालेलुया की तुहानूं लगदा तुसीं सफर दे विचों नहीं लगदा यही तो साडे दिमाग दी मैंटैलिटी आ तुसीं अपने आप नूं हुण तुसीं कलाम सुणिया ना अज तुहानूं अज थोड़ी देर लई लगना यार सच्ची मुची मैं तो मुसाफिर हाँ मेरा पे चला गया मेरा दादा चला गया मेरा पड़दादा चला गया मेरी माँ मेरी दादी मेरी भूआ मेरे सारे और रिश्तेदार चले गए एक दिन तो मैं भी चल जाना गल तो पादरी साहब की सच्ची है तो मुसाफिर ही हाँ पर जाना कित्थे आ मुसाफिर कई तरह के तुहानूं मिलदे आ एक जलंधर जाने वाला एक कपूरथले जाने वाला एक करतारपुर जाने वाला एक जम्मू जाने वाला ताडी डेस्टिनी की आ पर तुहानूं पता तो होवे भी मैं जाना कित्थे आ बस स्टैंड ते भरावा घरों लुड़ के आई हाँ लै जा जिथे लैके जाना टिकट दे दे बस ये कड़ी गल हो गई कई होंदिया ना इदां दियां भैणां जो घर रुस के गई होंदियां मैनू पता नहीं लगा मैं बह गई बस च गुस्से जिथे की पता नहीं कितने लै गया मैनू इत्थे गुस्से नाल नहीं जगह तय होंदी हालेलुया सफर सोच समझ नाल कीता जांदा हुल्लड़बाजी विच सफर नहीं कीता जांदा हालेलुया इस टाइम आपां प्रभु यीशु मसीह दी गड्डी दे विच बैठे हैं इस टाइम हुण जिहड़ी सफर कर रही है इस टाइम तय हालेलुया जिहड़ा कलाम हो रहा ना इस टाइम आपां गड्डी दे अंदर हाँ कादे अंदर हाँ जी गड्डी चली है यीशु नाम दी कित्थे चली है जी हालेलुया तुसी सवारियां मैं ड्राइवर
ਤੁਸੀਂ ਸਵਾਰੀਆਂ, ਮੈਂ ਡਰਾਈਵਰ ਹਾਂ, ਗੱਡੀ ਜਾਣ ਡਈ ਆ ਸਾਡੀ, ਤੁਰੇ ਹੋਏ ਹਾਂ, ਟਿਕਟਾਂ ਤੁਹਾਡੀਆਂ ਕੱਟ ਹੋ ਗਈਆਂ, ਪ੍ਰਭੂ ਨੇ ਕੱਟ ਦਿੱਤੀਆਂ ਸੀ, ਕਿਉਂਕਿ ਮਾਲਕ ਉਹ ਵਾ, ਹਾਲੇਲੂਇਆ। ਮੈਂ ਤਾਂ ਨੌਕਰ ਹਾਂ, ਮੈਂ ਤਾਂ ਡਰਾਈਵਰ ਹਾਂ, ਤੁਹਾਨੂੰ ਸਵਰਗ ਤੱਕ ਛੱਡਣਾ, ਉੱਥੇ ਜਾ ਕੇ ਤਾਕੀ ਖੋਲ ਦੇਣੀ, ਉਤਰੋ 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 ਕਾਕਾ, ਉਤਰੋ ਉਤਰੋ। ਤੁਸੀਂ ਮੁੜੇ ਪਾਦਰੀ ਸਾਹਿਬ ਇੱਕ ਵਾਰੀ ਫਿਰ ਪਿੱਛੇ ਲੈ ਜਾਓ, ਮੇਰਾ ਬੈਗ ਰਹਿ ਗਿਆ, ਮੇਰੇ 'ਚ ਬਾਈਬਲ ਤਾਂ ਚਰਚ 'ਚ ਹੀ ਰਹਿ ਗਈ, ਚੱਲੀਏ ਥੱਲੇ ਨੂੰ। ਇੱਕ ਵਾਰੀ ਥੱਲੇ ਮੁੜੇ, ਮੁੜ ਕੇ ਨਹੀਂ ਉਹ ਜਾ ਹੋਣਾ, ਹਾਲੇਲੂਇਆ। ਮੇਰੇ ਭੈਣੋ ਅਤੇ ਭਰਾਵੋ, ਅਸੀਂ ਮੁਸਾਫਰ ਹਾਂ, ਪਰ ਅਸੀਂ ਅੱਜ ਭੁੱਲੇ ਹੋਏ ਹਾਂ। ਅੱਜ ਅਸੀਂ ਇੱਥੇ ਚਰਚ ਵਿੱਚ ਜਦੋਂ ਆਉਂਦੇ ਹਾਂ, ਉਦੋਂ ਹੀ ਜੇ ਤਾਂ ਤੁਹਾਨੂੰ ਯਾਦ ਰਹਿਣਾ ਮੁਸਾਫਰ ਹੈ, ਮੁਸਾਫਰ ਹੈ। ਚਰਚ 'ਚੋਂ ਬਾਹਰ ਨਿਕਲਦੇ ਸਰ ਵੀ ਯਾਦ ਰੱਖਿਓ, ਮੈਂ ਕੀ ਹਾਂ ਭੈਣੇ, ਮੇਰਾ ਦੁਨੀਆ 'ਤੇ ਕੋਈ ਨਹੀਂ ਹੈ, ਕੁਛ ਵੀ ਨਹੀਂ ਹਾਂ, ਮੈਂ ਮੁਸਾਫਰ ਹਾਂ। ਮੈਂ ਸਿਰਫ ਔਰ ਸਿਰਫ ਦੁਨੀਆ 'ਤੇ ਸਫ਼ਰ ਕਰਨ ਆਈ ਹਾਂ, ਵਿਜ਼ਿਟ ਕਰਨ ਆਈ ਹਾਂ, ਐਕਸਪਲੋਰ ਕਰਨ ਆਈ ਹਾਂ ਮੈਂ ਦੁਨੀਆ ਨੂੰ। ਦੁਨੀਆ ਨੂੰ ਮੈਂ ਕੀ ਕਰਨਾ ਹੀ ਹਾਂ, ਐਕਸਪਲੋਰ ਕਰਨਾ ਵਾ, ਵੀ ਖੋਜ ਛਾਣਬੀਣ ਕਰਨਾ ਹੀ ਹਾਂ। ਠੀਕ ਹੈ, ਪ੍ਰਭੂ ਨੇ ਬਣਾਈ ਬਹੁਤ ਸੋਹਣੀ ਆ, ਪਰ ਅਸੀਂ ਇਸ ਦੁਨੀਆ ਤੋਂ ਜਾਣਾ ਜਿੱਥੇ ਸਾਡੇ ਪ੍ਰਭੂ ਨੇ ਕੀ ਬਣਾਇਆ ਸਾਡੇ ਲਈ। ਤੁਸੀਂ ਇੱਥੇ 2 ਤੋਲੇ ਦੀ ਚੈਨੀ ਪਾ ਕੇ, 2 ਤੋਲੇ ਦੀ ਚੈਨੀ ਪਾ ਕੇ ਅਤੇ 4 ਕੁ ਬਟਨ ਥੱਲੇ ਵਾਲੇ ਖੋਲ ਲੈਣੇ, ਕਈਆਂ ਨੇ ਤਾਂ ਐਵੇਂ ਚਾਂਦੀ ਦੀ ਪਾ ਕੇ ਅਤੇ ਐਡਾ ਬਟਨ ਖੋਲਿਆ ਹੁੰਦਾ, ਇੱਥੋਂ ਸੰਗਲ ਜਾਂ ਗਲ 'ਚ ਪਾ ਕੇ ਬਟਨ ਖੋਲ ਕੇ ਫਿਰਨਾ, ਮੇਰੀ ਚਾਂਦੀ ਦਿਸੇ, ਮੇਰੀ ਸੋਨੇ ਦੀ ਚੈਨੀ ਦੇ। ਕਈਆਂ ਭਾਈਆਂ ਨੂੰ ਆਦਤ ਹੁੰਦੀ ਬਟਨ ਦੇ ਬਾਹਰ ਦੀ ਕੱਢ ਕੇ ਬਟਨ ਲਾਉਣਾ, ਵੀ ਦਿਸੇ ਵੀ ਪਾਈ ਆ 1 ਤੋਲੇ ਚੈਨੀ। ਅਤੇ ਕਈਆਂ ਜਦੋਂ ਬੀਬੀਆਂ ਨੇ ਮੁੰਦੀ ਪਾਏ, ਆਹ ਦੇਖੋ ਕਿੰਨਾ ਸੋਹਣਾ ਘਰ ਆ ਉਹ ਜਿਹੜਾ, ਮੁੰਦੀ ਦਿਸ ਰਹੀ ਮੇਰੀ, ਉਹ ਕਿੰਨਾ ਸੋਹਣਾ ਘਰ ਆ ਜਿਹੜਾ ਸਾਹਮਣੇ। ਹਾਂਜੀ, ਕਿੱਥੇ ਜਾਣਾ, ਉੱਥੋਂ ਜਾ ਕੇ ਐਨੂੰ ਹੋ ਕੇ ਉਹਨੂੰ ਹੋ ਕੇ ਇੱਧਰ ਨੂੰ ਹੋ ਜਾਇਓ। ਮੁੰਦੀ ਨਵੀਂ ਬਣਾਈ ਲੱਗਦੀ ਆ, ਨਵੀਂ ਬਣਾਈ ਪਤਾ ਲੱਗ ਗਿਆ ਤੈਨੂੰ। ਫਿਰ ਕੰਨਾਂ ਦੀਆਂ ਵਾਲੀਆਂ ਜਦੋਂ ਬੰਦਾ ਦੁਬਈ ਤੋਂ ਲੈ ਕੇ ਆਉਂਦਾ ਨਾ, ਚੁੰਨੀ ਕੰਨਾਂ ਤੋਂ ਪਿੱਛੇ ਹੋਣੀ ਚਾਹੀਦੀ ਆ। ਮੈਂ ਰਾਤ ਦਾ ਇੱਥੋਂ ਕੋ ਸਿਰ ਬਹੁਤ ਦੁਖੰਡਿਆ, ਇੱਥੋਂ ਕੋ ਬਹੁਤ ਦੁਖਦਾ, ਨਹੀਂ ਆ ਟੋਪਸ ਨਵੇਂ ਆ, ਹਾਂ ਉਹ ਸੋਨੂੰ ਦਾ ਪਾਪਾ ਲੈ ਕੇ ਆਇਆ ਬਣਾ ਕੇ। ਇਹ ਸਾਡੀਆਂ ਬੀਬੀਆਂ ਨੂੰ ਆਦਤ ਆ, ਇਹ ਆਦਤ ਆ, ਇਹ ਹੈ ਆਦਤ ਸਾਡੀਆਂ ਮਾਈਆਂ ਨੂੰ, ਜਦੋਂ ਕੋਈ ਚੀਜ਼ ਪਾ ਕੇ ਜਦ ਤੱਕ ਕਿਸੇ ਨੂੰ ਦਿਸੀ ਨਾ, ਕਿਸੇ ਨੂੰ ਸਾੜਿਆ ਨਾ, ਉੰਨੀ ਦੇਰ ਮੈਨੂੰ ਸ਼ਾਂਤੀ ਕਿੱਥੇ ਹੋਣੀ ਹੈ, ਜਿੰਨੀ ਦੇਰ ਕੋਈ ਨਾਲ ਦੀ ਸੜੀ ਨਾ ਮਰੀ ਨਾ, ਇਹ ਆਦਤ ਆ। ਦੇਖੀ ਸਹੀ ਹੁਣ ਉਹਨੇ ਕਿੰਨਾ ਸੜਨਾ ਜਦੋਂ ਮੈਂ ਪਾ ਕੇ ਜਾਣਾ, ਜਾਣ ਜਾਣ ਕੇ ਸਾੜਦੀਆਂ ਮਾਈਆਂ ਤਾਂ, ਇਹ ਆਦਤ ਆ। ਇੱਥੇ ਤੁਸੀਂ 2 ਕੁ ਤੋਲੇ ਦੀ ਮੈਂ ਗੱਲ ਕੀਤੀ, 2 ਤੋਲੇ ਦੀ ਗੱਲ ਕੀਤੀ, ਤੁਸੀਂ ਕਿੰਨੇ ਫੂਕੀ ਜਾ ਜਾਂਦੇ, ਉਹ ਸਵਰਗ ਜਿੱਦ ਤੁਹਾਡੇ ਪੈਰਾਂ ਥੱਲੇ ਸੜਕਾਂ ਸੋਨੇ ਦੀਆਂ ਬਣੀਆਂ ਹੋਈਆਂ ਨੇ, ਹੀਰੇ ਲੱਗੇ ਹੋਏ ਨੇ ਤੁਹਾਡੇ ਘਰਾਂ ਦੇ ਵਿੱਚ, ਸੋਨੇ ਦੀਆਂ ਸੜਕਾਂ, ਹੀਰੇ ਜਵਾਹਰਾਤ ਲੱਗੇ ਹੋਏ ਨੇ। ਹਾਲੇਲੂਇਆ, ਬੋਲੋ ਯਿਸੂ ਮਸੀਹ ਦੇ ਨਾਮ ਕੀ, ਹਾਲੇਲੂਇਆ, ਹਾਲੇਲੂਇਆ। ਸੋਨੇ ਦੀਆਂ ਸੜਕਾਂ, ਹੀਰੇ ਲੱਗੇ ਹੋਏ ਨੇ, ਐਡੇ ਐਡੇ ਜ਼ਬਰਦਸਤ ਹੀਰੇ ਤੁਸੀਂ ਅੱਜ ਤੱਕ ਵੇਖੇ ਨਹੀਂ ਹੋਊਗੇ, ਐਦਾਂ ਦੇ ਫੁੱਲ ਸਵਰਗ ਦੇ ਵਿੱਚ ਆ ਜਿਹੜੇ ਧਰਤੀ ਦੇ ਉੱਤੇ ਵੀ ਕਦੀ ਨਹੀਂ ਵੇਖੇ ਹੋਣਗੇ। ਇਸ ਲਈ ਤਾਂ ਪ੍ਰਭੂ ਤੁਹਾਨੂੰ ਧਰਤੀ ਤੋਂ ਹੀ ਸਮਝਾਉਣਾ ਚਾਹੁੰਦਾ, ਲਾਲਚੀ ਨਹੀਂ ਕਰਨਾ, ਲਾਲਚੀ ਬੰਦਾ ਸਵਰਗ 'ਚ ਜਾ, ਨਹੀਂ ਤਾਂ ਪ੍ਰਭੂ ਨੂੰ ਪਤਾ ਉੱਪਰ ਬਹੁਤ ਸੋਹਣਾ ਵਾ, ਉੱਪਰ ਹੀਰੇ ਬਹੁਤ ਆ, ਕਿਤੇ ਨਾ ਆਵੇ ਉਹ ਬਹਿ ਜਾਓ ਸੜਕ ਤੋਂ, ਰੰਬੇ ਨਾ ਖੁਰਚ ਲਓ, ਏ ਜੇਬਾਂ ਭਰ ਲਓ, ਏ ਬਹੁਤ ਸੋਹਣਾ ਵਾ ਉੱਪਰ ਸਵਰਗ ਦੇ ਵਿੱਚ, ਹੀਰੇ ਸਵਰਗ ਦੇ ਵਿੱਚ, ਮੋਤੀ ਇੰਨਾ ਕੁ ਜ਼ਬਰਦਸਤ ਖਜ਼ਾਨੇ ਘਰ ਜਿਹੜੇ ਆ ਉਹ ਹਵਾ ਦੇ ਵਿੱਚ ਜਿਹੜੇ ਆ ਉਹ ਸੋਨੇ ਹੀਰੇ ਮੋਤੀਆਂ ਨਾਲ ਜੜੇ ਹੋਏ ਆ, ਰੋਡਾਂ ਦੇ ਉੱਤੇ ਸੋਨਾ ਹੀ ਸੋਨਾ, ਤੁਹਾਡੇ ਪੈਰਾਂ ਥੱਲੇ ਸੋਨਾ ਹੋਵੇਗਾ, ਅੰਮ੍ਰਿਤ ਜਲ ਵਗਦੀਆਂ ਹੋਵੇਗਾ, ਨਦੀਆਂ ਅੰਮ੍ਰਿਤ ਜਲ ਦੀਆਂ ਹੋਣਗੀਆਂ, ਕਿੰਨਾ ਜ਼ਬਰਦਸਤ ਉਹ ਵੈਦਰ ਹੋਵੇਗਾ, ਰਾਤ ਕਦੀ ਉੱਥੇ ਹੋਣੀ ਨਹੀਂ ਆ, ਸੂਰਜ ਕਦੀ ਛੁਪਣਾ ਨਹੀਂ ਆ। ਯਿਸੂ ਮਸੀਹ ਪਰਮੇਸ਼ਵਰ ਸਾਡੇ ਵਿੱਚ ਹੋਵੇਗਾ, ਪਰਮੇਸ਼ਵਰ ਦੇ ਜਿਹੜੇ ਮੂੰਹ ਦਾ ਜਲਾਲ ਆ, ਉਹਦੇ ਬਦਨ ਦੀ ਜਿਹੜੀ ਲਾਈਟ ਆ, ਰੋਸ਼ਨੀ ਆ, ਉਹ ਸਦਾ ਸਾਡੇ ਵਿੱਚ ਰਹੇਗੀ, ਕਦੀ ਵੀ ਉੱਥੇ ਰੋਣਾ ਨਹੀਂ ਹੋਵੇਗਾ। ਜੀਸਸ, ਹਾਲੇਲੂਇਆ, ਥੈਂਕ ਯੂ ਲਾਰਡ ਜੀਸਸ, ਹਾਲੇਲੂਇਆ, ਹਾਲੇਲੂਇਆ। ਕਿੰਨਾ ਸੋਹਣਾ ਘਰ ਹੈ ਤੁਹਾਡਾ, ਬੋਲੋ, ਅਤੇ ਧਰਤੀ ਉੱਤੇ ਐਵੇਂ ਰੋਂਦੇ ਫਿਰਦੇ ਸੀ ਕਾਹਦੇ ਵਾਸਤੇ, ਮੇਰੇ ਭੈਣੋ ਮੁਸਾਫਰ ਹਾਂ ਅਸੀਂ, ਅਸਲੀ ਘਰ ਉੱਪਰ ਆ। ਜਿੰਨੇ ਸੋਹਣੇ ਤੁਸੀਂ ਪ੍ਰਭੂ ਦੇ ਇੱਥੇ ਕੰਮ ਕਰਦੇ ਆ ਨਾ, ਜਿੰਨਾ ਸੋਹਣਾ ਤੁਸੀਂ ਇੱਥੇ ਪ੍ਰਭੂ ਦਾ ਘਰ ਬਣਾਉਂਦੇ ਆ, ਓਨਾ ਹੀ ਸੋਹਣਾ ਤੁਹਾਡਾ ਘਰ ਉੱਪਰ ਪ੍ਰਭੂ
हालेलुया। पढ़ांगे खुदा दे कलाम दे विचों उदी अठ आयत। पांच दी अठ। असी हौसला रखते हाँ अते चाहते हाँ भाई देही दा घर छड्ड दईए अते प्रभु कोल जा के वसीए। हाँ जी नौ भी पढ़ो। इसे लई असा ए धारणा धारी कि भावें असी देश भावें परदेश विच होईए पर ओनू पौंदे रहीए। हालेलुया हालेलुया। असी हौसला रखते हाँ अते ए चाहते हाँ भाई देही दा घर छड्ड दईए प्रभु दे कोल जा वसीए। केड़ा घर छड्डना? देही। देही किनू कहिंदे ने? शरीर। भैणो देह किनू कहिंदे आ? बदन नू। शरीर नू। ए शरीर नू छड्ड के किहदे कोल जाके वसना? प्रभु कोल। हालेलुया हालेलुया। सोच समझ के हथ खड़े करियो किन्ने चाहते ने प्रभु नाल रहना। यीशु मसीह दे नाल किन्ने वसना चाहते ने? हालेलुया सच्ची गल आ। वसना चाहते हो प्रभु नाल? रहना चाहते हो प्रभु नाल? सब कुछ प्रभु कहिंदा त्याग दे नू की कर दे? त्याग दो। त्यागना पैंदा है घरे जाके कि मरना जाए जहर जूर खा के। वह गल नहीं मैं कर रहा जो अपनी आई आ गई वह अलग चीज है। देही वाले घर नू छड्डना पैना है। देह वाला ये शरीर नू जिन्हों तुसी की करते सब तो ज़्यादा प्यार बंदा कि चीज़ नू करता? अपने। औरत इन्ना प्यार अपने बच्चे नू भी नहीं करती जिन्ना अपने शरीर नू करती है। एक बंदा इन्ना प्यार अपनी पत्नी नू नहीं करता जिन्ना अपने शरीर नू करता। तो पहलूस की कह रहा शरीर नू की करना पैना? त्यागना पैना छड्डना पैना। कहिंदा भावें असीं देसी हाँ भावें असीं परदेसी हाँ ये छड्डना पैना घर। अज ढड्डा मुंडा धी पुत बाहर चल जाए तुसीं कहिंदे मेरा पुत परदेस च गया तुहानूं पता उपर परमेश्वर भी कहिंदा होगा मेरा धी पुत कित्थे गया होया? बोलो बोलो। ढाडियां अखां तरसदियां अपने मुंडे नूं वेखण नूं भी वीडियो कॉल करदे हो हर वेले भी पुत नाल गल नहीं होई भी मुंडे दा फोन नहीं आया भी बाहर फोन करदे हो भी यूके च भी इंग्लैंड च कनेडा अमरीका च भी शनिवार ते ऐतवार उत्थे छुट्टी हुंदी भी गल करिए भी दिल दास हो गया पुत दा फोन नहीं आया धी दा फोन नहीं आया भी उहनां नूं वेखणा चाहुंदे हो परमेश्वर भी तुहानूं वेखदा है भी मेरे धी पुत नहीं मेरे कोल आए भी किन्ने दिन हो गया भी वेख्या। हालेलुया। तुसी लोगों को कहने मेरा पुत परदेसा वेच आ मेरी धी परदेस गई हुई आ ते परमेश्वर भी कहिंदा मेरे बच्चे कित्थे गए हुए आ? वाज थोड़ी जी तुसी कित्थे आए हुए हो? परदेस। ते तुसी भी परदेसी आ इत्थे कोई टिकाणा नहीं है साडा इस धरती उत्ते कोई भी टिकाणा नहीं आ। एक घर आ थोड़ी देर दे ने ये तंबू जे घर ने पहलूस की कहिंदा किहड़े घर ने तंबू जय करने पर असली टिकाना तो साडा उपर आ जिते जाके परमेश्वर दे नाल रहना खुदावन दे नाल बहना परमेश्वर नाल घूमना फरिश्तियां दे नाल उड़ना। हालेलुया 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 हालेलुया। ये तंबूआ जय कर रहा कहिंदा साडे पहलूस कह रहा ये सब कुछ छड के जाना पैना। जदों कोई मरदा कोई पैसा जमीन की रजिस्ट्री नाल लैके जांदा वेख्या होवे कोई सोने की चैनी मैं कहना सस मार दी नौवा लड़ जा एक वाली मेरी तो एक वाली मुंडी मेरी तो चैनी ससा ध्यान देना इस गल के पहले मरण तो पहले ही वंड के मरियो मुड़ के एवं ढे कना के पड़दे पाड़ देन खिच तू कर दियाँ। हालेलुया। देखो जी सियानी गल तो यही है मरण तो पहले ही नहीं धीए आ तेरिया नहीं आ तेरिया आ तेरिया नहीं आ तेरिया मुड़ के मरी हुई कन्न खिच रोंदियाँ रोंदियाँ खिच लो मम्मी नाल ही कन्न दा उतलारी मारी वाली गई कहना हाँ नौ ज्यादा प्यार करती मां उत्ते डिगदी था दे नहीं करके इन्ना नहीं पता चैनी हथ पाउंदी था दे नहीं करके। मेरे भैनो ते भरावो ये संसार ते असीं मुसाफिर आ इन्हां चीजां लई ना रोईए सोने चांदी पैसे लई ना मरीए मेहनत करनी है तो यीशु मसीह लई करो जिथे जाके सदा ही रहना वा। हालेलुया हालेलुया। तुसी धरती दे उत्ते धन जमा करदे हो
करते हैं जो धन नहीं जमा करते तो बाइबल की कहती धरती ली धन जमा कातों कहता इतने चोर कीड़ा जंगाल सब कुछ लगना धन कितने लिए प्रभु कहते जमा करो धन कितने लिए जोड़ना स्वर्ग के बच्चे जाके ताडे तो धन दौलत होनिया चाहिए उत्थे धन की आ परमेश्वर के काम धन की आ परमेश्वर के काम उत्ते काम बोलने आ उत्ते की बोलने आ उत्ते ताडे रुपये तेली डॉलर पाउंड यूरो नहीं चलने उत्ते काम चलने आ भी की प्रभु दे काम करके आया की फल कट्ठा करके लैके आया बाइबल दे विच लिखिया जिहड़ा अपने आप नूं इत्थे वड्डा करूगा उपर की होगा सब तो ते जिहड़ा इत्थे अपने आप नूं छोटा कर दिंदा स्वर्ग च की हो जांदा ओ उपर वड्डा वड्डे दा मतलब समझना वड्डा लैवल भी उहदा वड्डा होगा उहदा रुतबा भी वड्डा होगा हालेलुया समझना मुसाफिर रहा सी पैलूस की कह रहे हाँ जी पढ़ो पत्रस जी रिपीट करो असी हौसला रखते हाँ अते चाहते हाँ भाई देई दा घर छड देईए अते प्रभु कोल जा वसीए इसलिए असा धारणा धारी कि भावें असी देश भावें परदेश विच होईए पर उन्हूं पौंदे रहीए हाँ पढ़ो क्यों जो असा सबना ने मसीह दे न्याय दे सिंघासन दे अगे प्रगट होना है हालेलुया इत्थे प्रगट लिखिया प्रगट किनू कहिंदे हुंदे आ हां जी प्रगट होना जिदा मतलब कि इत्थे हुण आपां खड़े आं तुहाडे जकदम विच कोई आके की हो जावे उहनूं कहिंदे आ प्रगट तो तुसी उत्ते किदा होना वा अचानक किदा अचानक बैठे इत्थे बंदगी च माड़ी जी अख तड़ी लगती हुई जो ऐसा माड़ी झोंक आई ऐसा तुझे तू अपने हिसाब ना खोलनी अख भी लेकर डिगना अख तड़ी कितने खुली वा की हो गया उपर जाके प्रगट हो गया हालेलुया प्रगट होना वा तुसी अख चमक दे परमेश्वर के सिंघासन के सामने ਤੁਹਾਡਾ ਨਹੀਂ ਵੀ ਦਿਲ ਕਰ ਦੇਣਾ ਜਾਣ ਲਈ ਪ੍ਰਭੂ ਨੇ ਤਾਂ ਵੀ ਤੁਹਾਨੂੰ ਕੀ ਕਰ ਦੇਣਾ ਉੱਥੇ ਇੱਦਾਂ ਕਰਕੇ ਸਾਹਮਣੇ ਆ ਬਈ ਨਾਲ ਹੀ ਤੁਸੀਂ ਕੀ ਹੋਣਾ ਸਾਹਮਣੇ ਪ੍ਰਗਟ ਹੋ ਜਾਣਾ ਹਾਲੇਲੂਇਆ ਹਾਂਜੀ ਪੜ੍ਹੋ ਕਿਉਂ ਜੋ ਅਸਾਂ ਸਭਨਾ ਨੇ ਮਸੀਹ ਦੇ ਨਿਆਂ ਦੇ ਸਿੰਘਾਸਨ ਦੇ ਅੱਗੇ ਪ੍ਰਗਟ ਹੋਣਾ ਹੈ ਹਾਂ ਸਿੰਘਾਸਨ ਅੱਗੇ ਪ੍ਰਗਟ ਹੋਣਾ ਹੈ ਭਈ ਹਰੇਕ ਜੋ ਕੁਝ ਉਸਨੇ ਦੇਹੀ ਵਿੱਚ ਕੀਤਾ ਜੋ ਕੁਝ ਸਰੀਰ ਵਿੱਚ ਕੀਤਾ ਭਾਵੇਂ ਭਲਾ ਭਾਵੇਂ ਬੁਰਾ ਆਪੋ ਆਪਣੀਆਂ ਕਰਨੀਆਂ ਦੇ ਅਨੁਸਾਰ ਉਹਦਾ ਫਲ ਭੋਗੋਗੇ ਮੁਸਾਫਿਰ ਬੰਦੇ ਦਾ ਹਿਸਾਬ ਕੀ ਹੋਣਾ ਜੋ ਤੁਸੀਂ ਰਾਸਤੇ 'ਚ ਬ੍ਰੇਕਾਂ ਲਾ ਲਾ ਕੇ ਕੀਤਾ ਰਾਸਤੇ 'ਚ ਜਾ ਰਹੇ ਹਾਂ ਰਾਸਤੇ 'ਚ ਜਾਂਦੇ ਜਾਂਦੇ ਤੁਹਾਨੂੰ ਦੁਨੀਆਦਾਰੀ ਦੀ ਸੀ ਤੁਸੀਂ ਦੋ ਮਿੰਟ ਲਈ ਤਾਂ ਗੱਡੀ ਰੋਕੋ ਏ ਭਾਵੇਂ ਮਸੀਹ 'ਚ ਮੰਨਦੇ ਚੱਲਦੇ ਦੂਜੇ ਕੰਮ ਕਰਦੇ ਹਾਂ ਇਹ ਆ ਰਾਸਤੇ ਦੇ ਵਿੱਚ ਕੀ ਲਾ ਲਈ ਬ੍ਰੇਕ ਲਾਈ ਸਫ਼ਰ ਕਰਦੇ ਕਰਦੇ ਰਾਸਤੇ ਵਿੱਚ ਤੁਸੀਂ ਰੁਕ ਗਏ ਇਹ ਉਹ ਕੰਮ ਆ ਜਿਨ੍ਹਾਂ ਦਾ ਕੀ ਹੋਣਾ ਉੱਪਰ ਪੜ੍ਹੋ ਪਹਿਲਾ ਪਤਰਸ ਫਸਟ ਪੀਟਰ ਉਹਦਾ ਦੂਸਰਾ ਭਾਗ 11 ਆਇਤ ਹੈ ਪਿਆਰਿਓ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਭਾਈ ਤੁਸੀਂ ਪਰਦੇਸੀ ਅਤੇ ਮੁਸਾਫਰ ਹੋ ਕੇ ਹਾਲੇਲੂਇਆ ਹਾਲੇਲੂਇਆ ਇਹ ਯਿਸੂ ਮਸੀਹ ਦਾ ਖਾਸ ਚੇਲਾ ਜਿਹੜੇ ਤਿੰਨ ਸੀ ਤਿੰਨਾਂ ਦੇ ਵਿੱਚੋਂ ਇੱਕ ਖਾਸ ਪੀਟਰ ਸਾਈਮਨ ਸ਼ਿਮੋਨ ਪਤਰਸ ਇਹ ਚੇਲਾ ਬੇਨਤੀ ਕਰ ਰਿਹਾ ਏ ਬੇਨਤੀ ਕੀ ਕਰ ਰਿਹਾ ਏ ਹਾਂਜੀ ਹੈ ਪਿਆਰਿਓ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਭਾਈ ਤੁਸੀਂ ਪਰਦੇਸੀ ਅਤੇ ਮੁਸਾਫਿਰ ਹੋ ਕੇ ਸਰੀਰਕ ਕਾਮਨਾ ਤੋਂ ਪਰੇ ਰਹੋ ਸਰੀਰ ਦੀਆਂ ਕਾਮਨਾਵਾਂ ਸਰੀਰ ਦੇ ਵਿਸ਼ਿਆਂ ਤੋਂ ਪਰੇ ਰਵੋ ਜਿਹੜੀਆਂ ਜਾਨ ਨਾਲ ਲੜਦੀਆਂ ਹਨ ਹਾਲੇਲੂਇਆ ਹਾਲੇਲੂਇਆ ਪਤਰਸ ਕਹਿੰਦਾ ਤੁਸੀਂ ਪਰਦੇਸੀ ਅਤੇ ਕੀ ਹੋ ਮੁਸਾਫਰਿਆਂ ਤੁਸੀਂ ਪਰਦੇਸੀ ਅਤੇ ਮੁਸਾਫਰਿਆਂ ਸਰੀਰ ਦੇ ਕੰਮਾਂ ਤੋਂ ਪਰੇ ਰਵੋ ਇਹ ਤੁਹਾਡਾ ਕੰਮ ਨਹੀਂ ਆ
ਜਦੋਂ ਤੁਸੀਂ ਕਿਸੇ ਕੰਟਰੀ ਵਿੱਚ ਜਾਂਦੇ ਆ ਤੁਸੀਂ ਉੱਥੇ ਘੁੰਮਣ ਗਏ ਹੋ ਤੁਹਾਨੂੰ ਪਤਾ ਤੁਹਾਡੇ ਸਾਹਮਣੇ ਕੋਈ ਕੰਮ ਹੋ ਰਿਹਾ ਤੁਸੀਂ ਕੀ ਹੋ ਜਾਂਦੇ ਉੱਥੋਂ ਸਾਈਡ ਤੇ ਹੋ ਜਾਂਦੇ ਕਾਹਤੋਂ ਵੀ ਕਿਤੇ ਮੈਨੂੰ ਫੜ ਕੇ ਅੰਦਰ ਨਾ ਕਰ ਦੇਣ ਮੈਨੂੰ ਤੇ ਇਸ ਦੇਸ਼ ਬਾਰੇ ਪਤਾ ਕਾਨੂੰਨ ਨਹੀਂ ਆ ਵੀ ਇਹ ਦੇਸ਼ ਦਾ ਕੀ ਕਾਨੂੰਨ ਆ ਵੀ ਮੈਨੂੰ ਨਹੀਂ ਪਤਾ ਵੀ ਇਹ ਨਾ ਹੋਵੇ ਕਿਤੇ ਚੱਕ ਕੇ ਮੈਨੂੰ ਕੀ ਕਰ ਦੇਣ ਅੰਦਰ ਕਰ ਦੇਣ ਮੁੜ ਕੇ ਮੈਂ ਆਪਣੇ ਦੇਸ਼ 'ਚ ਵੀ ਨਾ ਜਾ ਸਕਾਂ ਹਾਲੇਲੂਇਆ ਨਰਕ ਜਿਹੜੀ ਜਗ੍ਹਾ ਇਦਾਂ ਦੀ ਆ ਵੀ ਜਿੱਥੇ ਤੁਸੀਂ ਬੰਦ ਹੋ ਗਏ ਮੁੜ ਕੇ ਤੁਸੀਂ ਆਪਣੇ ਦੇਸ਼ ਵਿੱਚ ਜਾ ਇਸ ਲਈ ਸ਼ੈਤਾਨ ਤੁਹਾਨੂੰ ਫਸਾਉਣਾ ਚਾਹੁੰਦਾ ਵੀ ਤੁਸੀਂ ਵਾਪਸ ਆਪਣੇ ਦੇਸ਼ ਵਿੱਚ ਨਾ ਜਾ ਸਕੋ ਉਹ ਇਸ ਲਈ ਤੁਹਾਡੇ ਤੋਂ ਗਲਤ ਕੰਮ ਕਰਾਉਣਾ ਚਾਹੁੰਦਾ ਵੀ ਇਹ ਮੇਰੇ ਨਾਲ ਨਰਕ ਵਿੱਚ ਰਹਿਣ ਮੇਰੇ ਨਾਲ ਕਿੱਥੇ ਰਹਿਣ ਕਿਉਂਕਿ ਨਰਕ ਪ੍ਰਭੂ ਨੇ ਸਾਡੇ ਲਈ ਨਹੀਂ ਬਣਾਈ ਪਤਰਸ ਦੀ ਕਿਤਾਬ 'ਚ ਲਿਖਿਆ ਵੀ ਨਰਕ ਸਾਡੇ ਲਈ ਨਹੀਂ ਸੀ ਉਹ ਪਰਮੇਸ਼ਵਰ ਦੇ ਸਵਰਗ ਦੇ ਦੂਤ ਜਿਹੜੇ ਸਿੱਟੇ ਗਏ ਸੀ ਫਾਲਨ ਏਂਜਲਸ ਉਹਨਾਂ ਵਾਸਤੇ ਸੀ ਜਿਨ੍ਹਾਂ ਨੇ ਪਰਮੇਸ਼ਵਰ ਦੇ ਮਨੁੱਖ ਦੇ ਪੁੱਤਰਾਂ ਦੀਆਂ ਕੁੜੀਆਂ ਨਾਲ ਸੰਗ ਕੀਤਾ ਉਹਨਾਂ ਵਾਸਤੇ ਸੀ ਸ਼ੈਤਾਨ ਵਾਸਤੇ ਨਰਕ ਬਣਾਇਆ ਗਿਆ ਸੀ ਸਾਡੇ ਲਈ ਨਰਕ ਪਰ ਸ਼ੈਤਾਨ ਕੀ ਚਾਹੁੰਦਾ ਵੀ ਮੈਂ ਇਕੱਲੇ ਨੇ ਨਹੀਂ ਰਹਿਣਾ ਮੇਰੇ ਨਾਲ ਯਾਰ ਬੰਦੇ ਚਾਰ ਧੋਣੇ ਚਾਹੀਦੇ ਨਾ ਗੱਲਾਂ ਬਾਤਾਂ ਕਰਨ ਨੂੰ ਵੀ ਉੱਥੇ ਅੱਕੜ ਬੱਕੜ ਬੰਬੇ ਬੋ ਵੀ ਕਰਨਾ ਨਾ ਵੀ ਯਾਰ ਹੁਣ ਬੈਠੇ ਵੀ ਅੰਤਾਸ਼ਕਰੀ ਖੇਡਾਂ ਹੁਣ ਪੱਪੇ ਦੇ ਦੇਣਾ ਵੀ ਹੁਣ ਚੱਲ ਵੀ ਆਹ ਤੇਰੀ ਵਾਰੀ ਹੁਣ ਮੇਰੀ ਵਾਰੀ ਛੂੰਝ ਵੀ ਤਾਂ ਖੇਡਾਂਗੇ ਸ਼ੈਤਾਨ ਨਹੀਂ ਚਾਹੁੰਦਾ ਵੀ ਮੈਂ ਇਕੱਲਾ ਉਹ ਚਾਹੁੰਦਾ ਜਿਹੜੇ ਟੂਰਿਸਟ ਆਏ ਹੋਏ ਆ ਨਾ ਸਵਰਗ 'ਚੋਂ ਧਰਤੀ ਵਿਜ਼ਿਟ ਕਰਨ ਆਏ ਹਾਂਜੀ ਪਰ ਜੀ ਕਿੱਧਰ ਘੁੰਮਦੇ ਉਹ ਯਾਰ ਮੈਂ ਧਰਤੀ 'ਤੇ ਵਿਜ਼ਿਟ ਕਰਨ ਆਇਆ ਮੈਂ ਦੇਖਣ ਆਇਆ ਕਈ ਲੋਕ ਕਹਿੰਦੇ ਇਹ ਰੱਬ ਦੇ ਵਿਆਹ ਆ ਇਹਨੂੰ ਫਿਕਰ ਫਾਕਾ ਹੀ ਕੋਈ ਨਹੀਂ ਇਹ ਸੱਚੀ ਗੱਲ ਆ ਉਹ ਮਸਤ ਬੰਦੇ ਰੱਬ ਦੇ ਵਿਆਹ ਆਏ ਹੁੰਦੇ ਆ ਵੀ ਮਤਲਬ ਦੁਨੀਆ 'ਤੇ ਵਿਜ਼ਿਟ ਕਰਨ ਆਏ ਅਸੀਂ ਕੋਈ ਟੈਨਸ਼ਨ ਨਹੀਂ ਉਹ ਕੋਈ ਨਹੀਂ ਪ੍ਰਭੂ ਰੋਟੀ ਦੇ ਦੂ ਜਿਹੜਾ ਕਾਵਾਂ ਚਿੜੀਆਂ ਨੂੰ ਦੇ ਸਕਦਾ ਕੀ ਗੱਲ ਸਾਨੂੰ ਨਹੀਂ ਦੇ ਸਕਦਾ ਹਾਲੇਲੂਇਆ ਹਾਲੇਲੂਇਆ ਪਤਰਸ ਕਿੰਨੇ ਅੱਛੇ ਅਲਫਾਜ਼ ਯੂਜ਼ ਕਰ ਰਿਹਾ ਹਾਂਜੀ ਪਤਰਸ ਜੀ ਚੱਲੀਏ ਪਤਰਸ ਦੇ ਕੋਲ 11 ਐਤ ਪੜੋ ਇਹਦੀ ਹੈ ਪਿਆਰਿਓ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਭਾਈ ਤੁਸੀਂ ਪਰਦੇਸੀ ਅਤੇ ਮੁਸਾਫਰ ਹੋ ਕੇ ਸਰੀਰਕ ਕਾਮਨਾ ਤੋਂ ਪਰੇ ਰਹੋ ਜਿਹੜੀਆਂ ਜਾਨ ਨਾਲ ਲੜਦੀਆਂ ਹਨ ਜਿਹੜੀਆਂ ਕਾਹਦੇ ਨਾਲ ਲੜਦੀਆਂ ਜੀ ਜਾਨ ਨਾਲ ਜਾਨ ਦੇ ਨਾਲ ਢਾਡੀ ਸਭ ਤੋਂ ਕੀਮਤੀ ਚੀਜ਼ ਕਿਹੜੀ ਆ ਜਾਨ ਤੁਸੀਂ ਆਪਣੇ ਆਪ ਨੂੰ ਬਚਾਉਂਦੇ ਹੋ ਵੀ ਕਿਤੇ ਮੈਂ ਮਰ ਨਾ ਜਾਵਾਂ ਜਾਨ ਕੀਮਤੀ ਆ ਤੁਸੀਂ ਪਰਦੇਸੀ ਆ ਮੁਸਾਫਿਰ ਆ ਇਹ ਜਾਨ ਡਾਡੀ ਕੀਮਤੀ ਤੁਹਾਡਾ ਜੀਵਨ ਕੀਮਤੀ ਇਹ ਪਰਮੇਸ਼ਵਰ ਨੇ ਦਿੱਤਾ ਅਤੇ ਪਰਮੇਸ਼ਵਰ ਨੇ ਲੈਣਾ ਸ਼ੈਤਾਨ ਨਹੀਂ ਚਾਹੁੰਦਾ ਵੀ ਤੁਸੀਂ ਦੁਬਾਰਾ ਜਾ ਸਕੋ ਇਸ ਦੁਨੀਆ ਤੋਂ ਉਹ ਚਾਹੁੰਦਾ ਇਹ ਤਾਂ ਨੂਣੀ ਮੇਰੇ ਨਾਲ ਕਿੱਥੇ ਨੂੰ ਜਾਣ ਮੈਂ ਤੁਹਾਨੂੰ ਦੱਸਿਆ ਨਰਕ ਕਿੱਥੇ ਆ ਧਰਤੀ ਦੇ ਥੱਲੇ ਨਰਕ ਆ ਧਰਤੀ ਦੀ ਕੋਰ ਵਿੱਚ ਧਰਤੀ ਦੀ ਕੋਰ ਦੇ ਵਿੱਚ ਨਰਕ ਆ ਜਿੱਥੇ ਸ਼ੈਤਾਨ ਅਥਾਹ ਕੁੰਡ ਸਿੱਟਿਆ ਗਿਆ ਅੰਧਕੂਰ ਦੇ ਵਿੱਚ ਉਹਦੇ ਨਾਲ ਫਰਿਸ਼ਤੇ ਸ਼ੈਤਾਨ ਚਾਹੁੰਦਾ ਵੀ ਇਹ ਵੀ ਮੇਰੇ ਨਾਲ ਨਰਕ ਵਿੱਚ ਵੀ ਕਈ ਜਗ੍ਹਾ ਵਾ ਤੁਹਾਨੂੰ ਦੱਸਿਆ ਨਾ ਸਹੀ ਸ਼ਹਿਰ ਹੈ ਨਰਕ ਵਿੱਚ ਵੀ ਝੂਠ ਬੋਲਣ ਵਾਲਿਆਂ ਲਈ ਵੱਖਰਾ ਸ਼ਹਿਰ ਅੱਖ ਮਟੱਕੇ ਕਰਨ ਵਾਲਿਆਂ ਲਈ ਵੱਖਰਾ ਸ਼ਹਿਰ ਈਲੂ ਈਲੂ ਕਰਨ ਵਾਲਿਆਂ ਲਈ ਵੱਖਰਾ ਸ਼ਹਿਰ ਸ਼ਹਿਰ ਅਲੱਗ ਅਲੱਗ ਸ਼ਹਿਰ ਆ ਅਲੱਗ ਅਲੱਗ ਸ਼ਹਿਰ ਹੈ ਨਰਕ ਦੇ ਵਿੱਚ ਵੀ ਜਗ੍ਹਾ ਵਾ ਬਾਈਬਲ ਦੇ ਵਿੱਚ ਪ੍ਰਕਾਸ਼ ਦੀ ਪੋਥੀ ਜੀ ਪੜ੍ਹਨ ਦੇ ਵਿੱਚ ਮਿਲਦੀਆਂ ਨੇ ਉਹ ਸ਼ਹਿਰਾਂ ਦੇ ਨਾਮ ਅਲੱਗ ਅਲੱਗ ਜਗ੍ਹਾ ਦੇ ਨਾਮ ਹਾਲੇਲੂਇਆ ਪੜੋ ਚਾਰ ਭਾਗ ਇਹਦਾ ਪਹਿਲਾ ਪਤਰਸ ਚਾਰ ਭਾਗ ਉਹਦੀ ਦੋ ਐਤ ਭਾਈ ਤੁਸੀਂ ਅਗਾਹਾਂ ਨੂੰ ਮਨੁੱਖਾਂ ਦੀਆਂ ਕਾਮਨਾ ਦੇ ਅਨੁਸਾਰ ਨਹੀਂ ਸਗੋਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਸਰੀਰ ਵਿੱਚ ਆਪਣੀ ਬਾਕੀ ਦੀ ਉਮਰ ਕੱਟੋ ਹਾਲੇਲੂਇਆ ਹਾਲੇਲੂਇਆ ਇਹ ਪ੍ਰਭੂ ਯਿਸੂ ਮਸੀਹ ਨੇ ਹਦਾਇਤ ਦਿੱਤੀ ਆ ਭਾਈ ਜੀ ਇਹ ਕਿਹਨਾਂ ਲੋਕਾਂ ਨੂੰ ਹਦਾਇਤ ਦਿੱਤੀ ਆ ਮੁਸਾਫਿਰ ਲੋਕਾਂ ਨੂੰ ਕਿਹਨਾਂ ਨੂੰ ਤੇ ਮੁਸਾਫਿਰ ਕੌਣ ਆ ਮੁਸਾਫਿਰ ਕੌਣ ਆ ਜਦੋਂ ਤੁਸੀਂ ਬੱਸ 'ਚ ਚੜ੍ਹਦੇ ਹੋ ਤਾਂ ਕੰਡਕਟਰ ਕਹਿੰਦਾ ਬੀਬੀ ਸਮਾਨ ਆਪਣਾ ਆਪ ਸਮਾਨ ਕੇ ਰੱਖਣਾ ਵਾ ਸਵਾਰੀ ਆਪਣੇ ਸਮਾਨ ਦੀ ਚੋਰੀ ਹੋ ਗਿਆ ਤੁਹਾਡੀ ਜ਼ਿੰਮੇਵਾਰੀ ਹੈ ਸਾਡੀ ਨਹੀਂ ਹੈ ਤਾਂ ਇੱਥੇ ਪ੍ਰਭੂ ਨੇ ਜਦੋਂ ਤੁਹਾਨੂੰ ਧਰਤੀ ਤੋਂ ਭੇਜਤਾ ਤੁਹਾਨੂੰ ਹਦਾਇਤ ਦਿੱਤੀ ਆ ਕੀ ਹਦਾਇਤ ਮਿਲੀ ਆ ਹਾਂਜੀ ਪਤਰਸ ਜੀ ਭਾਈ ਤੁਸੀਂ ਅਗਾਹਾਂ ਨੂੰ ਮਨੁੱਖਾਂ ਦੀਆਂ ਕਾਮਨਾਵਾਂ ਦੇ ਅਨੁਸਾਰ ਨਹੀਂ ਅਗਾਹਾਂ ਨੂੰ ਤੁਸੀਂ ਦੁਨੀਆ ਵਿੱਚ ਰਹਿੰਦੇ ਹੋਏ ਮਨੁੱਖ ਦੀ ਕਾਮਨਾ ਦੇ ਅਨੁਸਾਰ ਨਹੀਂ ਸਗੋਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਕਿਹਦੇ ਅਨੁਸਾਰ ਚੱਲਣਾ ਅਸੀਂ ਪਰਮੇਸ਼ਵਰ ਦੀ ਧਰਤੀ ਉੱਤੇ ਰਹਿੰਦੇ ਹੋਏ ਅਸੀਂ ਕਿਹਦੀ ਮਰਜ਼ੀ ਮੁਤਾਬਿਕ ਚੱਲਣਾ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਸਰੀਰ ਵਿੱਚ ਆਪਣੀ ਬਾਕੀ ਦੀ ਉਮਰ ਕੱਟੋ ਜਿੰਨੀ ਦੇਰ ਤੁਹਾਡਾ ਸਫ਼ਰ ਰਹਿੰਦਾ ਵਾ
ਜਿਹੜੇ ਤਾਂ ਸਫ਼ਰ ਖਤਮ ਕਰਕੇ ਚਲੇ ਗਏ ਪਰ ਜਿਹੜੇ ਸਫ਼ਰ ਕਰ ਰਹੇ ਆ ਉਹਨਾਂ ਨੇ ਕਿਹਦੇ ਮੁਤਾਬਕ ਉਮਰ ਕੱਟਣੀ ਆ ਪਰਮੇਸ਼ਵਰ ਦੀ ਇੱਛਾ ਅਨੁਸਾਰ ਉੱਚੀ ਆਵਾਜ਼ ਨਾਲ ਕਿਹਦੇ ਮੁਤਾਬਕ ਉਮਰ ਕੱਟਣੀ ਆ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਹਾਲੇਲੂਇਆ ਹਾਲੇਲੂਇਆ ਜਦੋਂ ਤੁਸੀਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਉਮਰ ਕੱਟੋਗੇ ਤੇ ਤੁਹਾਡਾ ਸਫ਼ਰ ਇੰਜੋਏਫੁਲ ਹੋਵੇਗਾ ਤੁਹਾਡਾ ਸਫ਼ਰ ਪਤਾ ਹੀ ਨਹੀਂ ਲੱਗਣਾ ਵੀ ਕਦੋਂ 60 ਸਾਲ ਲੰਘ ਗਿਆ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਮੈਂ 17 ਦਾ ਹੋ ਗਿਆ ਵੀ ਯਾਰ ਇੰਨਾ ਆਨੰਦ ਆਇਆ ਜ਼ਿੰਦਗੀ ਦਾ ਮੈਨੂੰ ਤਾਂ ਇੱਦਾਂ ਲੱਗਦਾ ਜਿੱਦਾਂ ਹਲੇ ਕੱਲ੍ਹ ਦੀਆਂ ਗੱਲਾਂ ਨੇ ਕੀ ਕਹਿਣਾ ਜੀ ਕੀ ਕਹਿ ਲੈ ਕੱਲ੍ਹ ਦੀਆਂ ਹੀ ਗੱਲਾਂ ਨੇ ਜਦੋਂ ਤੁਸੀਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਸਫ਼ਰ ਨੂੰ ਕੱਟੋਗੇ ਜਦੋਂ ਰਾਸਤੇ 'ਚ ਜਾਂਦੇ ਹੋ ਕਈਆਂ ਗੱਡੀਆਂ 'ਚ ਤਾਂ ਮੇਰਾ ਕਲਾਮ ਲੱਗਾ ਹੁੰਦਾ ਹੈ ਕਈਆਂ 'ਚ ਭਜਨ ਲੱਗੇ ਹੁੰਦੇ ਨੇ ਜਦੋਂ ਤੁਸੀਂ ਕਲਾਮ ਨੂੰ ਜਾਂ ਭਜਨ ਨੂੰ ਸੁਣਦੇ ਜਾਂਦੇ ਹੋ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਯਾਰ ਇੱਕ ਘੰਟਾ ਕਦੋਂ ਲੰਘ ਗਿਆ ਇੱਕ ਘੰਟੇ ਦਾ ਪਤਾ ਹੀ ਨਹੀਂ ਲੱਗਾ ਕਦੋਂ ਲੰਘ ਗਿਆ ਸਫ਼ਰ ਦਾ ਤੁਹਾਡਾ ਧਿਆਨ ਕਲਾਮ ਵੱਲ ਤੁਹਾਡਾ ਧਿਆਨ ਭਜਨ ਵੱਲ ਜਦੋਂ ਦੁਨੀਆ ਦੇ ਉੱਤੇ ਤੁਸੀਂ ਉਮਰ ਕੱਟ ਰਹੇ ਹੋ ਨਾ ਹੁਣ ਵੀ ਪਤਾ ਨਹੀਂ ਕਿੰਨੇ ਸਾਲ ਦੀ ਆ ਪਰ ਜੇ ਤੁਹਾਡਾ ਧਿਆਨ ਕਲਾਮ ਵੱਲ ਆ ਪ੍ਰਭੂ ਵੱਲ ਆ ਵਚਨ ਵੱਲ ਆ ਤੁਹਾਨੂੰ ਪਤਾ ਹੀ ਨਹੀਂ ਲੱਗਣਾ 60-70 ਸਾਲ ਕਦੋਂ ਲੰਘ ਗਿਆ ਜੀਸਸ ਥੈਂਕ ਯੂ ਜੀਸਸ ਹਾਲੇਲੂਇਆ ਹਾਲੇਲੂਇਆ ਮੁਸਾਫਿਰ ਹਾਂ ਇੱਥੇ ਅਸੀਂ ਪ੍ਰਭੂ ਦੀ ਇੱਛਾ ਦੇ ਅਨੁਸਾਰ ਉਮਰ ਕੱਟੀਏ ਅਤੇ ਦੁਨੀਆ 'ਤੇ ਆਏ ਹਾਂ ਇੱਥੇ ਅਸੀਂ ਵਿਜ਼ਿਟਰ ਹਾਂ ਅਤੇ ਸਵਰਗ ਦੇ ਵਿੱਚ ਹੁਣ ਤੁਸੀਂ ਵਾਪਸ ਜਾਣਾ ਅਤੇ ਵਾਪਸ ਜਾਣ ਲਈ ਤੁਹਾਨੂੰ ਪਾਸਪੋਰਟ ਬਣਾਉਣਾ ਪੈਣਾ ਅਤੇ ਉਹ ਪਾਸਪੋਰਟ ਦਾ ਨਾਮ ਹੈ ਪਵਿੱਤਰ ਆਤਮਾ ਇਹ ਸਿਰਫ ਟੋਪਿਕ ਨਹੀਂ ਹੈ ਮੇਰਾ ਪਵਿੱਤਰ ਆਤਮਾ ਦਾ ਇਹ ਤੁਹਾਨੂੰ ਸਿਰਫ ਇੱਕ ਹਿੰਟ ਦਿੱਤਾ ਸੀ ਸਵਰਗ 'ਚ ਜਾਣ ਲਈ ਕੀ ਜ਼ਰੂਰੀ ਹੈ ਤੁਹਾਨੂੰ ਪਵਿੱਤਰ ਆਤਮਾ ਕਿਉਂਕਿ ਪਵਿੱਤਰ ਆਤਮਾ ਤੁਹਾਡੀ ਕੀ ਕਰੂਗਾ ਅਗਵਾਈ ਕਰੂਗਾ ਤੁਹਾਨੂੰ ਚੱਲਣਾ ਸਿਖਾਵੇਗਾ ਕਿਉਂਕਿ ਜੌਨ 16:16 ਵਿੱਚ ਲਿਖਿਆ ਅਰਥਾਤ ਉਹ ਸੱਚਾਈ ਦਾ ਆਤਮਾ ਤੁਹਾਡੀ ਕੀ ਕਰੇਗਾ ਜੀ ਅਗਵਾਈ ਕਰੇਗਾ ਕਾਹਦੇ ਵਿੱਚ ਸਾਰੀ ਸੱਚਾਈ ਦੇ ਵਿੱਚ ਕੀ ਕਰੂਗਾ ਤੁਹਾਡੀ ਅਗਵਾਈ ਕਰੂਗਾ ਵੀ ਤੁਸੀਂ ਦੁਨੀਆ 'ਤੇ ਸਫ਼ਰ ਕਿਸ ਤਰੀਕੇ ਨਾਲ ਕਰਨਾ ਵੀ ਚੱਲਣਾ ਕਿਸ ਤਰੀਕੇ ਨਾਲ ਅੱਖਾਂ ਨੂੰ ਬੰਦ ਕਰੋ ਸਿਰਾਂ ਨੂੰ ਝੁਕਾਓ ਅਤੇ ਅੱਜ ਦੁਆ ਕਰੋ ਪ੍ਰਭੂ ਜੀ ਸੱਚਮੁੱਚ ਮੈਂ ਮੁਸਾਫਿਰ ਹਾਂ ਜਦ ਤੱਕ ਵੀ ਮੈਂ ਧਰਤੀ ਉੱਤੇ ਰਹਾਂ ਪ੍ਰਭੂ ਜੀ ਤੁਹਾਡੀ ਮਰਜ਼ੀ ਦੇ ਮੁਤਾਬਕ ਜਿਸ ਤਰ੍ਹਾਂ ਪਤਰਸ ਦੇ ਵਿੱਚ ਪੜ੍ਹਿਆ 4:2 ਹੈ ਅਗਾਹਾਂ ਨੂੰ ਮਨੁੱਖ ਦੀਆਂ ਕਾਮਨਾ ਦੇ ਅਨੁਸਾਰ ਨਹੀਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਆਪਣੀ ਉਮਰ ਨੂੰ ਮੈਂ ਕੱਟਾਂ ਪ੍ਰਭੂ ਜੀ ਪ੍ਰਭੂ ਜੀ ਮੈਂ ਮੁਸਾਫਿਰ ਹਾਂ ਇਸ ਦੁਨੀਆਂ 'ਤੇ ਮੇਰਾ ਸਫ਼ਰ ਆ ਮੈਂ ਇਕੱਲਾ ਸਫ਼ਰ ਨਹੀਂ ਕਰ ਸਕਦਾ ਤੁਸੀਂ ਮੇਰਾ ਸਾਥ ਦਿਓ ਪ੍ਰਭੂ ਜੀ ਇਸ ਸਫ਼ਰ ਨੂੰ ਬਿਤਾਉਣ ਦੇ ਲਈ ਇਸ ਸਫ਼ਰ ਨੂੰ ਤੈਅ ਕਰਨ ਦੇ ਵਿੱਚ ਮੇਰੀ ਮਦਦ ਔਰ ਸਹਾਇਤਾ ਕਰੋ ਪ੍ਰਭੂ ਜੀ ਜਿਸ ਤਰ੍ਹਾਂ ਤੁਸੀਂ ਇਜ਼ਰਾਈਲੀਆਂ ਦੀ ਮਦਦ ਕੀਤੀ ਸਫ਼ਰ ਦੇ ਵਿੱਚ ਉਹ ਮੁਸਾਫਰ ਸੀ ਤੁਸੀਂ ਉਹਨਾਂ ਦੀ ਕਨਾਨ ਦੇਸ਼ ਵਿੱਚ ਪਹੁੰਚਣ 'ਚ ਮਦਦ ਕੀਤੀ ਪ੍ਰਭੂ ਜੀ ਇਸੇ ਤਰ੍ਹਾਂ ਸਾਡੀ ਪ੍ਰਭੂ ਜੀ ਇਸ ਧਰਤੀ ਤੋਂ ਇਜ਼ਰਾਈਲ ਦੇ ਵਿੱਚ ਸਵਰਗ ਦੇ ਵਿੱਚ ਪਹੁੰਚਣ 'ਚ ਮਦਦ ਔਰ ਸਹਾਇਤਾ ਕਰੋ ਪ੍ਰਭੂ ਜੀ ਔਰ ਤੁਸੀਂ ਆਪਣਾ ਦੂਸਰਾ ਸਹਾਇਕ ਭੇਜੋ ਜਿਸ ਤਰ੍ਹਾਂ ਮੂਸਾ ਨੂੰ ਭੇਜਿਆ ਯਹੋਸ਼ੂਆ ਨੂੰ ਭੇਜਿਆ ਇਜ਼ਰਾਈਲੀਆਂ ਨੂੰ ਮਿਸਰ ਦੇ ਕੱਢ ਕੇ ਕਨਾਨ ਦੇਸ਼ 'ਚ ਪਹੁੰਚਾਉਣ ਲਈ ਅੱਜ ਤੂੰ ਧਰਤੀ ਦੇ ਉੱਤੇ ਪ੍ਰਭੂ ਜੀ ਸਾਨੂੰ ਭੇਜਿਆ ਔਰ ਅਸੀਂ ਵੀ ਇਜ਼ਰਾਈਲ ਦੇਸ਼ 'ਚ ਪਹੁੰਚੀਏ ਸਵਰਗ ਦੇ ਵਿੱਚ ਪਹੁੰਚੀਏ ਔਰ ਉੱਥੋਂ ਤੱਕ ਪਹੁੰਚਾਉਣ ਲਈ ਤੂੰ ਸਾਨੂੰ ਆਪਣਾ ਪਵਿੱਤਰ ਆਤਮਾ ਦਿੱਤਾ ਤੇਰਾ ਧੰਨਵਾਦ ਕਰਦੇ ਹਾਂ ਅਸੀਂ ਤੇਰੇ ਪਵਿੱਤਰ ਆਤਮਾ ਦੇ ਮੁਤਾਬਿਕ ਚੱਲੀਏ ਅਸੀਂ ਮੁਸਾਫਿਰ ਹਾਂ ਅਤੇ ਦੁਆ ਮੰਗਦੇ ਹਾਂ ਖੁਦਾਵੰਦ ਜੀ ਸਾਡੀ ਸਫ਼ਰ ਦੇ ਵਿੱਚ ਮਦਦ ਅਤੇ ਸਹਾਇਤਾ ਕਰ ਵੀ ਅਸੀਂ ਸਫ਼ਰ ਦੇ ਵਿੱਚ ਜਾਂਦੇ ਹੋਏ ਰਾਸਤਾ ਨਾ ਭਟਕੀਏ ਕਿਤੇ ਗਲਤ ਰਾਸਤੇ 'ਤੇ ਨਾ ਚਲੇ ਜਾਈਏ ਸਾਨੂੰ ਰਾਸਤਾ ਦਿਖਾਉਣ ਲਈ ਆਪਣੇ ਆਤਮਾ ਦੁਆਰਾ ਅਗਵਾਈ ਕਰ ਪ੍ਰਭੂ ਜੀ ਸਾਡੀ ਸਹਾਇਤਾ ਕਰ ਪ੍ਰਭੂ ਜੀ ਸਫ਼ਰ ਦੇ ਵਿੱਚ ਜਿੰਨੇ ਆਨਲਾਈਨ ਵੀ ਵੇਖਦੇ ਹਾਂ ਪ੍ਰਭੂ ਅੱਜ ਦੇ ਕਲਾਮ ਦੇ ਦੁਆਰਾ ਤੁਹਾਡੀ ਸਹਾਇਤਾ ਕਰੇ ਤੁਹਾਨੂੰ ਇਸ ਦੁਨੀਆ ਦੇ ਸਫ਼ਰ ਤੋਂ ਜਿਹੜਾ ਤੁਸੀਂ ਸਟਾਰਟ ਕੀਤਾ ਹੈ ਪ੍ਰਭੂ ਦੇ ਵਿੱਚ ਆ ਕੇ ਉਸ ਦੌੜ ਨੂੰ ਪੂਰਿਆਂ ਕਰ ਸਕੋ ਪਹਿਲੂ ਉਸ ਕਹਿੰਦਾ ਮੈਂ ਆਪਣੀ ਦੌੜ ਨੂੰ ਪੂਰਿਆਂ ਕੀਤਾ ਹੈ ਔਰ ਪਰਮੇਸ਼ਵਰ ਤੁਹਾਨੂੰ ਇਸ ਦੌੜ ਨੂੰ ਤੁਹਾਡੇ ਸਫ਼ਰ ਨੂੰ ਪੂਰਿਆਂ ਕਰੇ ਆਪਣੀ ਰੂਹ ਦੇ ਦੁਆਰਾ ਆਪਣੀ ਆਤਮਾ ਦੇ ਦੁਆਰਾ ਆਪਣੇ ਕਲਾਮ ਦੇ ਦੁਆਰਾ ਪਰਮੇਸ਼ਵਰ ਤੁਹਾਡੀ ਇਸ ਦੌੜ ਨੂੰ ਜਿਹੜੀ ਤੁਸੀਂ ਸ਼ੁਰੂ ਕੀਤੀ ਹੈ ਇਸ ਸਫ਼ਰ ਨੂੰ ਪੂਰਿਆਂ ਕਰੇ ਆਪਣੇ ਪਵਿੱਤਰ ਆਤਮਾ ਦੇ ਦੁਆਰਾ ਆਪਣੇ ਕਲਾਮ ਦੇ ਦੁਆਰਾ ਔਰ ਤੁਸੀਂ ਬਲੈਸ ਹੋ ਪਰਮੇਸ਼ਵਰ ਦੇ ਮਸੇ ਦੇ ਨਾਲ ਤੁਸੀਂ ਬਲੈਸ ਹੋ ਖੁਦਾ ਦੀ ਪਵਿੱਤਰ ਆਤਮਾ ਦੇ ਨਾਲ ਤੁਸੀਂ ਬਲੈਸ ਹੋ ਹੋਲੀ ਸਪਿਰਿਟ ਦੇ ਨਾਲ ਤੁਸੀਂ ਬਲੈਸ ਹੋ ਖੁਦਾ ਦੀ ਅਨੋਇੰਟਿੰਗ ਦੇ ਨਾਲ ਇਸ ਕਲਾਮ ਦੁਆਰਾ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇਵੇ।